जस्टिव देख रहे हो तुसीं, मैं केपी सिंह टू द पॉइंट विद तुहाडा स्वागत करदा। जदों देश विच राफेल की गल हो रही है, जो देश विच होर संकटां की गल हो रही है, उस दे विचाले नवीं सिक्ख्या नीति साडे सामने आ चुकी है, इस ते मोहर लग चुकी है। नवीं सिक्ख्या नीति दे नाल जिहड़ा इहदा मंत्रालय उहदा नाम भी बदल दिता गया ते नाम बदल दिता गया। नवीं सिक्ख्या नीति साडे सामने आ चुकी है। आ सिक्ख्या नीति मेरे को पई है सारी, इस विच बहुत ही महत्वपूर्ण पॉइंट्स ने जिन्हां ते चर्चा करनी बनती है। जिन्ने मिनट सानू डिबेट ते मिलते हैं जां जिन्ने मिनट असी तुहाडे रूबरू हुंने आ, उन्ने मिनटां विच सारी सिक्ख्या नीति की पड़चोल नहीं की जा सकती, पर असी कोशिश करांगे कुछ महत्वपूर्ण पॉइंट है जिहड़े तुहाडे अगे रखे जाण ते उहनां दे नाल तुहानू वी पता लग सके कि हुण जिहड़े फार्मूले आ सरकार तैयार कर रही है, उस फार्मूले दे नाल देश दा किहड़ा भविख तैयार होवेगा। असी इक्को सवाल पुछांगे, नवीं सिक्ख्या नीति नाल नवां की होवेगा। वड़ा सवाल इको पूछा जाएगा इस डिबेट में, वड़ा सवाल यह पूछा कि 34 साल बाद नवी सिक्ख्या नीति घड़न वाला भारत केड़ा भविख तैयार करेगा। इस सवाल पर चर्चा करा कि पैनल साढ़े ना मौजूद रहेगा, उन्होंने तारुफ करा रहे हैं, ये पोलीटिकल मेहमान नहीं है, ये आपके खेत्र के माहर मेहमान है, इसलिए इन्हों इतने सद्या। प्रोफेसर मनजीत सिंह पंजाब यूनीवर्सिटी तो सबका प्रोफेसर ने, यह बहुत लंबा तजर्बा इन्हों का, तो इस करके इन्हों सद्या। प्रोफेसर मनजीत सिंह सर थोड़ा बहुत स्वागत है, तो पोलीटिकल एनालिस्ट के तौर पर यह साडा मौजूद रहे। प्रोफेसर रजिंद्रपाल सिंह बराड़, ये पंजाबी विभाग के प्रोफेसर ने पंजाबी यूनिवर्सिटी पटियाला दे विच, ते 26 सालों तो वाधा इन्हां दा तजर्बा, बहुत ही इन्होंने आर्टिकल लिखे है, बहुत ही इन दियाँ किताबा छप चुकी, जित तक मैनू जानकारी है 6 किताबा इन्हां दियाँ छप चुकी। इस तों अलावा सभ्याचार बारे चंगी तरह जानते हैं, सिक्ख्या बारे चंगी तरह जानते हैं, तो बहुत ही सैमीनार्स के पार्टीसपेट कर चुके हैं। इस करके रजिंद्रपाल सिंह बराड़ हरा का व्यू लेना भी बहुत जरूरी है। डॉक्टर साहब बहुत स्वागत है सर तुहाडा भी। मेहरबानी जी। डॉक्टर पहला गर्ग ये मैडिकल एजुकेशन नाल मैडिकल प्रोफेशन नाल संबंध रखते हैं, पेंडू खेत्र ते शहरी खेत्रों के जो विद्यक पाड़ है उसनों चंगी तरह समझते हैं, चंगी तरह जानते हैं, सबका रजिस्ट्रार ने बाफरी यूनिवर्सिटी ऑफ हेल्थ साइंसिस से। डॉक्टर गर्ग हरा का लंबा तजर्बा, तो इस लंबे तजर्बे के विचाले जी अज की नवी सिक्ख्या नीति है उस बारे ये की कहना चाहेंगे, इन्हों तू समझ की कोशिश करा के, क्योंकि अक्सर ये कहेंगे कि इहदे विच साइंस नू पासे किया जा रहा तो किसी होर चीज़ नू अगे लिया जा रहा, इस समझने की कोशिश करा कि साइंस पासे की जा रही है। डॉक्टर गर्ग सर तुहाडा बहुत स्वागत है सर। शुक्रिया जी, बहुत बहुत। रजिंद्रपाल बराड़ जी, पहला सवाल तुहानू करना चाहूँगा सर, नवी सिक्ख्या नीति नाल तुहानू नवां की लग्या, कुछ पॉइंट जिहड़े तुहाडे सामने आ चुके होण मैनूं दस्सो। देखो नवी सिक्ख्या नीति उस रूप दे विच नवी नहीं गी, जिहड़ी सिक्ख्या नीति 85-86 दे विच राजीव गांधी दे समय आई सी उसे दी ही एक कंटीन्यूटी आ। एक गल सानू समझ लैनी चाहीदी हैगी आ कि कांग्रेस पार्टी ने ही जिहड़ा नहरू मॉडल आ, जिहड़ा सोचण दा पुराना साडा ढंग सी, देश निर्माण दा पुराना ढंग सी, उह छड्ड चुकी सीगी, उसे दी कंटीन्यूटी उसे नू एक्सलरेट कीता, उसे दी ही ए अगला पड़ा है, उसे दे विच ही वादा कीता है, वादा कीता समय समय सिर। सारे लोग की महसूस करते रहिंदे आ कि सिक्ख्या नीति की पुनर्समीख्या होनी चाहीदी आ, इहदे विच कोई माड़ी गल नहीं, पर जिहड़ी माड़ी गल हो रही हैगी आ कि जिहड़े प्राइवेटाइजेशन जिहड़ा निजीकरण 90 तो शुरू होया सी, इह उस दा हुण सिखर आ रहा है। एक पासे तो यह कहा जा रहा है कि सरकार आ जिहड़ी उह सिक्ख्या दे खेत्र दे विच्चों अपना हत्थ पिछां खिंच रही है, कहिंदी है कि खुद मुख्तियारी दे नां ते कि तुसीं अपने फंडां दा आप प्रबंध करो। हैरानी वाली गल आ, एक पासे तो यह सिक्ख्या नीति कह रही हैगी आ कि हर जिहड़ा व्यक्ति हैगा उह जिहड़ा जिन्हें भी सिक्ख्या की कोई संस्था चलाउणी आ उह नो प्रॉफिट नो बेस ते चलावे। दूसरे पासे यह कि जिहड़ी सिक्ख्या हैगी आ उह प्राइवेट प्राइवेट प्लेयर क्यों अगे आऊगा जिन्नी देर उह इहदे विच्चों पैसा नहीं कमा सकूगा। प्रोफेसर बराड़ मैनूं की सर समझा दो, प्रोफेसर बराड़ तुसीं इक वड्डा कदम, प्रोफेसर बराड़ तुसीं इक बड़ा महत्वपूर्ण पुइंट लैके आए हो कि निजीकरण, तुसीं नाल खुद मुख्तियारी का जिक्र किया, इहदा मतलब जदों सिक्ख्या नूं व्यापारीकरण दे वल वधाया जाऊगा, इहदा मतलब जिहड़ियां संस्थावां नूं खुद मुख्तियारी दित्ती जाऊगी उह डिग्रियां भी आपे वंडियां जाणगियां।
बिल्कुल ये सोचा है गया कि तीन तरह यूनिवर्सिटियां होनगियां, एक ए क्लास वर्ल्ड क्लास वर्गे उहदे लई शब्द वरते गए आ कि जिहड़ियां शुद्ध रूप दे विच खोज नूं समर्पित होणगियां, दूसरियां यूनिवर्सिटियां कि जिहड़ियां खोज भी करनगियां ते पढ़ाउणगियां भी, तीजे किस्म दियां जिहड़े कॉलेज उहदे विच वेखे गए आ, उह कॉलेज इह कि आपे ही उह एडमिशन करनगे, आपे ही आपदी फीस कत्तर करनगे, आपे ही लोकां नूं जिन्ना अध्यापकां नूं जां होर टीचिंग स्टाफ नॉन टीचिंग स्टाफ नूं पैसे देणे होणगे ਉਹ ਦੇ ਦਿੱਤੇ ਜਾਇਆ ਕਰਨਗੇ ਤੇ ਆਪੇ ਹੀ ਉਹ ਡਿਗਰੀਆਂ ਵੰਡ ਦਿਆ ਕਰਨਗੇ। ਇੱਕ ਤਰ੍ਹਾਂ ਦਾ ਜਿਹੜਾ ਇਸ ਵੇਲੇ ਯੂਨੀਵਰਸਿਟੀਆਂ ਦਾ ਉਹਨਾਂ ਤੇ ਮਿਆਰ ਦੇ ਮਾਮਲੇ ਦੇ ਵਿੱਚ ਜਿਹੜਾ ਸਟੈਂਡਰਡ ਦੇ ਮਾਮਲੇ ਦੇ ਵਿੱਚ ਕੰਟਰੋਲ ਆ ਉਹ ਖਤਮ ਹੋ ਜਾਣਾ, ਜਿਹੜਾ UGC ਦਾ ਕੰਟਰੋਲ ਆ ਉਹ ਖਤਮ ਹੋ ਜਾਣਾ, ਹਾਲਾਤ ਇਹ ਹੋ ਜਾਣੇ ਕਿ ਪ੍ਰਾਈਵੇਟ ਪਲੇਅਰ ਨੇ ਡਿਗਰੀਆਂ ਵੰਡ ਕੇ ਦੂਸਰੇ ਪਾਸੇ ਨਿਕਲ ਜਾਣਾ, ਆਪਦੇ ਪੈਸੇ ਬਣਾ ਕੇ ਦੂਜੇ ਪਾਸੇ ਨਿਕਲ ਜਾਣਾ, ਉਹਨਾਂ ਦੀ ਮਾਰਕੀਟ ਵੈਲਿਊ ਕੋਈ ਵੀ ਨਹੀਂ ਹੋਣੀਗੀ। ਠੀਕ ਠੀਕ ਹੈ ਮਿਸਟਰ ਬਰਾੜ, ਮੈਂ ਵਾਪਸ ਆਉਂਗਾ ਸਰ ਤੁਹਾਡੇ ਕੋਲੇ। ਡਾਕਟਰ ਗਰਗ सर, जो प्रोफेसर बराड़ ने पॉइंट उठाया निजीकरण वाला, मैं चार नाम गिन रहा सी, नीति, नामकरण, निशंक ते निशाने, इस दे नाल निजीकरण वाला भी हवाला आ गया ते इस दे नाल इन्होंने नेहरू मॉडल का भी जिक्र कर दिता। ये सारे नन्ने नन्ने आ सर, ते इस सब दे विचाले तुहाडे वल्लों इस सिक्ख्या नीति नूं किन्नी ना है ते किन्नी हाँ है? देखो गल ये है भी यह जिहड़ी सिक्ख्या नीति है ये ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਪਾਈ ਇਹਨਾਂ ਨੇ ਜਿਹਦੇ ਨਾਲ ਜਿਹੜੇ ਸਿੱਖਿਆ ਦੀਆਂ ਸਮੱਸਿਆਵਾਂ ਨੇ। ਸਭ ਨੂੰ ਪਤਾ ਕਿ ਹਿੰਦੁਸਤਾਨ ਦੇ ਵਿੱਚ ਸਿੱਖਿਆ ਦਾ ਬਹੁਤ ਮਾੜਾ ਹਾਲ ਹੈ, ਚਾਹੇ ਉਹ ਹਾਇਰ ਐਜੂਕੇਸ਼ਨ ਹੈ, ਚਾਹੇ ਉਹ ਪ੍ਰੋਫੈਸ਼ਨਲ ਐਜੂਕੇਸ਼ਨ ਹੈ, ਚਾਹੇ ਉਹ ਸਕੂਲ ਐਜੂਕੇਸ਼ਨ ਹੈ, ਅਤੇ ਪਰ ਉਹਨੂੰ ਐਡਰੈਸ ਕਰਨ ਦਾ ਕੋਈ ਹੱਲ ਨਹੀਂ ਲੱਭਿਆ ਇਹਦੇ 'ਚੋਂ। ਇਹਦੇ ਵਿੱਚੋਂ ਸਿਰਫ ਇੱਕ ਘੜੇ ਘੜਾਏ ਦੋ ਫਾਰਮੂਲਿਆਂ 'ਤੇ ਸਿੱਖਿਆ ਚੱਲ ਰਹੀ ਹੈ, ਨੀਤੀ ਹੈ ਜਿਹੜੀ। ਇੱਕ ਇਹ ਕਿ ਜਿਹੜੀ ਵਿਗਿਆਨ ਦੀ ਪੜ੍ਹਾਈ ਹੈ ਉਹਨੂੰ ਰਲਗੱਡ ਕਰ ਦਿਉ ਸਾਰਿਆਂ ਨਾਲ, ਤਾਂ ਕਿ ਲੋਕਾਂ ਦੀ ਵਿਗਿਆਨਕ ਸੋਚ ਨਾ ਰਹੇ। ਦੂਜੀ ਗੱਲ, ਜਿਹੜਾ ਸਾਡਾ ਸੰਵਿਧਾਨਕ ਜਿਹੜਾ ਢਾਂਚਾ ਹੈ ਜਿਹਦੇ ਵਿੱਚ ਸਾਡਾ ਫੈਡਰਲਿਜ਼ਮ ਸਭ ਤੋਂ ਵੱਡੀ ਗੱਲ ਹੈ ਕਿ ਰਾਜ ਜਿਹੜੇ ਨੇ ਉਹਨਾਂ ਦੇ ਕੋਲ ਖੁਦ ਮੁਖਤਿਆਰੀ ਹੋਏਗੀ, ਉਹ ਆਪਣੀ ਭਾਸ਼ਾ ਨੂੰ ਆਪਣੀ ਸਿੱਖਿਆ ਨੂੰ ਤੈਅ ਕਰਨਗੇ। ਉਹਦੇ ਵਿੱਚ ਇਹਨਾਂ ਨੇ ਹੁਣ ਈਵਨ ਜਿਹੜੇ ਨਰਸਰੀ ਦੇ ਬੱਚੇ ਹੋਣਗੇ ਉਹਨਾਂ ਦਾ ਸਿਲੇਬਸ ਵੀ NCERT ਤੈਅ ਕਰੇਗੀ। ਸੋ ਇਸ ਕਰਕੇ ਇਹ ਦੋ ਵੱਡੀਆਂ ਗੱਲਾਂ ਇਹਦੇ ਵਿੱਚ ਪਾਤੀਆਂ, ਸਾਇੰਸ ਤੋਂ ਪਾਸੇ ਹਟਣਾ ਅਤੇ ਦੂਜਾ ਪਾਸਾ ਜਿਹੜਾ ਹੈ ਕਿ ਤੁਸੀਂ ਫੈਡਰਲਿਜ਼ਮ ਨੂੰ ਟੋਟਲ ਤਕਰੀਬਨ ਖਤਮ ਕਰ ਦੇਣਾ, ਉੱਤੇ ਇੱਕ ਨੈਸ਼ਨਲ ਕਮਿਸ਼ਨ ਬਣਾ ਦਿੱਤਾ ਅਤੇ ਉਹ ਸਾਰੇ ਦਾ ਸਾਰਾ ਨੈਸ਼ਨਲ ਰੈਗੂਲੇਟਰੀ ਅਥਾਰਟੀ ਹੈ ਜਿਹੜੀ, ਉਹੀ ਸਾਰਾ ਕੁਛ ਕਰੇਗੀ, ਉਹੀ ਸਾਰਾ ਕੁਛ ਦੇਖੇਗੀ। ਸੋ ਇਹਦੇ ਨਾਲ ਜਿਹੜਾ ਕੋਈ ਜਿਹੜੇ ਇਹਦੇ 'ਚ ਨੁਕ ਸੀਗੇ ਉਹਨੂੰ ਦੂਰ ਕਰਨ ਦੀ ਗੱਲ ਨਹੀਂ ਕਰੀ, ਬਲਕਿ ਉਹ ਹੋਰ ਵਧਾ ਤੇ, ਜਿਹੜੇ ਉਹ ਹੋਰ ਵਧਾ ਤੇ ਨਿੱਜੀਕਰਨ ਦੀ ਗੱਲ ਪ੍ਰੋਫੈਸਰ ਸਾਹਿਬ ਨੇ ਕਹੀ ਦਿੱਤੀ ਹੈ। ਅਤੇ ਜਿਹੜਾ ਇਹਦੇ ਵਿੱਚ ਸਾਡੀ ਲੋੜ ਸੀ, ਸਾਡੀ ਲੋੜ ਸੀ ਕਿ ਅਸੀਂ ਜਿਹੜੀ ਪ੍ਰਾਈਵੇਟ ਐਜੂਕੇਸ਼ਨ ਜੇ ਹੈ ਵੀ ਉਹਨੂੰ ਰੈਗੂਲੇਟ ਕਰੀਏ, ਉਹਨੂੰ ਰੈਗੂਲੇਟ ਕਰਨ ਦੀ ਬਜਾਏ ਗੱਲ ਜਿੱਥੇ ਮੁਨਾਫੇ ਦੀ ਗੱਲ ਕਹਿੰਦੇ ਨੇ, ਪ੍ਰਾਈਵੇਟ ਵਾਲੇ ਪਲੇਅਰ ਆਉਂਦੇ ਨੇ ਜੇ ਮੁਨਾਫਾ ਨਾ ਵੀ ਹੋਵੇ, ਪਹਿਲਾਂ ਵੀ ਆਉਂਦੇ ਰਹੇ ਨੇ, ਸਵਾਲ ਇਹ ਹੈ ਵੀ ਮੁਨਾਫਾ ਕਿੰਨਾ ਹੋਵੇ। ਉਹ ਵੀ ਮੁਨਾਫਾ ਨਹੀਂ, ਉਹਨੂੰ ਸਰਪਲਸ ਕਿਹਾ, ਸੁਪਰੀਮ ਕੋਰਟ ਨੇ ਕਿਹਾ 5 ਤੋਂ 15% ਤੱਕ ਹਰ ਇੰਸਟੀਟਿਊਸ਼ਨ ਸਰਪਲਸ ਜਨਰੇਟ ਕਰ ਸਕਦੀ ਹੈ, ਪਰ ਜੇ ਤੁਸੀਂ ਇਹਨੂੰ ਪਿਓਰਲੀ ਵਪਾਰ ਬਣਾਉਣਾ ਸਿੱਖਿਆ ਨੂੰ ਤੇ ਫਿਰ ਤਾਂ ਜਿੰਨਾ ਮਰਜ਼ੀ ਮੁਨਾਫਾ, ਤੁਹਾਡੇ ਹਿਸਾਬ ਨਾਲ ਵਪਾਰ ਬਣਦਾ ਪਿਆ ਸਰ ਇਹ? ਬਿਲਕੁਲ ਬਣ ਰਿਹਾ ਹੈ, ਕਿਉਂਕਿ ਜਿਹੜੀ ਪਹਿਲਾਂ ਜਿਵੇਂ ਮੈਂ ਕਹਾਂਗਾ ਵੀ ਆਹ ਜਿਹੜੇ ਆਰਟਸ ਕਾਲਜ ਵਗੈਰਾ 'ਚ ਤਾਂ ਬਹੁਤਾ ਫੀਸਾਂ ਦਾ ਝਗੜਾ ਨਹੀਂ ਹੁੰਦਾ, ਪ੍ਰੋਫੈਸ਼ਨਲ ਕਾਲਜਾਂ ਦੇ ਵਿੱਚ ਪਹਿਲਾਂ 100% ਸੀਟਾਂ ਦੀ ਜਿਹੜੀ ਫੀਸ ਸੀ ਉਹ ਸਰਕਾਰ ਕੋਲ ਅਥਾਰਟੀ ਸੀ ਉਹਨੂੰ ਤੈਅ ਕਰਨ ਦੀ, ਹੁਣ ਇਹਨਾਂ ਨੇ ਕਿਹਾ 50% ਦੀ ਅਥਾਰਟੀ ਹੋਏਗੀ ਸਾਡੇ ਕੋਲ, 50% ਦੀ ਹੋ ਜਾਏ। ਮੈਂ ਡਾਟਾ ਕਰ ਸਰ ਛੋਟਾ ਜਿਹਾ ਵਕਫਾ ਲੈਣਾ, ਵਕਫੇ ਤੋਂ ਵਾਪਸ ਆਉਣਾ, ਤੁਸੀਂ ਵਿਗਿਆਨ ਅਤੇ ਸੰਵਿਧਾਨ 'ਤੇ ਸਵਾਲ ਚੁੱਕੇ ਆ ਅਤੇ ਨਾਲ ਤੁਸੀਂ ਇਹ ਕਹਿ ਰਹੇ ਹੋ ਕਿ ਵਪਾਰੀਕਰਨ ਕੀਤਾ ਜਾ ਰਿਹਾ ਸਿੱਖਿਆ ਦਾ, ਪਰ ਸਵਾਲ ਇਹ ਵੀ ਹੋਵੇਗਾ ਕਿ ਇਸ ਸਿੱਖਿਆ ਨੀਤੀ ਵਿੱਚ ਕੁਝ ਨਵਾਂ ਤਾਂ ਕੁਝ ਤਾਂ ਹੋਊਗਾ ਕਿ ਅਸੀਂ ਸਿਰਫ ਇਸ ਨੂੰ ਨਕਾਰਾਤਮਕ ਸੋਚ ਨਾਲ ਹੀ ਦੇਖੀਏ, ਕਿਉਂ ਇਸ ਨਵੀਂ ਸਿੱਖਿਆ ਨੀਤੀ ਦੀ ਲੋੜ ਪੈਂਦੀ ਹੈ? ਸਵਾਲ ਇਹ ਵੀ ਹੋਵੇਗਾ, ਕਿਉਂਕਿ ਇਹ ਏਜੰਡਾ ਅੱਜ ਦਾ ਨਹੀਂ, ਇਹ ਏਜੰਡਾ ਪੁਰਾਣਾ, ਪਰ ਇਹ ਅੱਜ ਜੇ ਲਾਗੂ ਹੋ ਰਿਹਾ, ਇਸ ਦੇ ਵਿੱਚ ਇੰਨੇ ਸੁਝਾਅ ਲਿੱਤੇ ਗਏ ਆ, ਉਸ ਦੇ ਬਾਵਜੂਦ ਜਿਹੜੇ ਇਹ ਸਿੱਖਿਆ ਮਾਰ ਹੈਗੇ ਆ ਉਹਨਾਂ ਦੇ ਮਨਾਂ ਵਿੱਚ ਸਵਾਲ ਆ ਦੂਰ ਕਿਉਂ ਨਹੀਂ ਹੋ ਰਹੇ? ਬ੍ਰੇਕ ਤੋਂ ਵਾਪਸ ਆ ਰਿਹਾ। ਵੱਡਾ ਸਵਾਲ ਅਸੀਂ ਇਸ ਡਿਬੇਟ ਦੇ ਵਿੱਚ ਇਹ ਰੱਖਿਆ ਕਿ 34 ਸਾਲ ਬਾਅਦ ਨਵੀਂ ਸਿੱਖਿਆ ਨੀਤੀ ਘੜਨ ਵਾਲਾ ਭਾਰਤ ਕਿਹੜਾ ਭਵਿੱਖ ਤਿਆਰ ਕਰੇਗਾ? ਪ੍ਰੋਫੈਸਰ ਮਨਜੀਤ ਸਿੰਘ, ਡਾਕਟਰ ਗਰਗ ਨੇ, ਡਾਕਟਰ ਬਰਾੜ ਨੇ ਜਿਹੜੇ ਪੁਆਇੰਟ ਉਠਾਏ ਆ, ਮੈਂ ਉਹਨਾਂ ਤੋਂ ਹਟ ਕੇ ਇੱਕ ਪੁਆਇੰਟ ਤੁਹਾਡੇ ਤੋਂ ਲੈਣਾ ਚਾਹੁੰਦਾ। ਕੁਛ ਚੰਗਾ ਲੱਗਿਆ ਸਰ ਤੁਹਾਨੂੰ ਨਵੀਂ ਸਿੱਖਿਆ ਨੀਤੀ ਵਿੱਚ? ਕੁਛ ਤਾਂ ਚੰਗਾ ਹੋਊਗਾ। ਦੇਖੋ, ਸਿੱਖਿਆ ਨੀਤੀ ਦਾ ਕੋਈ ਬਹੁਤਾ ਦਿੱਕਤ ਨਹੀਂ ਹੈਗੀ। ਪਹਿਲੀ ਗੱਲ ਤੇ ਹੈ ਕਿ ਦੇਖੋ, ਸਾਡਾ ਇੱਕ ਬ੍ਰੌਡ ਅਸੀਂ ਸਿਸਟਮ, ਬ੍ਰਿਟਿਸ਼ ਸਿਸਟਮ ਲਗਾਤਾਰ ਫਾਲੋ ਕਰ ਰਹੇ ਹਾਂ, ਔਰ ਓਵਰ ਦਾ ਈਅਰਸ ਅਸੀਂ ਥੱਲੇ ਗਏ ਹਾਂ, ਅੱਗੇ ਨਹੀਂ ਆਏ। ਅੱਜ ਤੋਂ 50 ਸਾਲ ਪਹਿਲਾਂ ਤੁਸੀਂ ਮੈਟ੍ਰਿਕੁਲੇਟ ਜਾਂ 60 ਸਾਲ ਪਹਿਲਾਂ ਦਾ ਮੈਟ੍ਰਿਕੁਲੇਟ ਦੇਖ ਲਓ ਅਤੇ ਅੱਜ ਦਾ ਤੁਸੀਂ ਮੈਟ੍ਰਿਕ ਵਾਲਾ ਦੇਖ ਲਓ, ਅਤੇ ਉਹਦੇ ਵਿੱਚ ਵਿੱਚ
ਕਠਾਰੀ ਕਮਿਸ਼ਨ ਦੀ ਰਿਪੋਰਟ ਆ ਗਈ, ਉਹਨੇ ਜੋ ਰਿਕਮੈਂਡੇਸ਼ਨ ਦਿੱਤੀਆਂ ਸੀ ਸਿੱਖਿਆ ਨੂੰ ਠੀਕ ਠਾਕ ਕਰ ਲਈਆਂ ਮਿਡ 60 ਦੇ ਵਿੱਚ, ਉਹ ਅੱਜ ਤੋਂ 55 ਸਾਲ ਪਹਿਲਾਂ ਉਹ ਕਿੰਨੀਆਂ ਕੁ ਲਾਗੂ ਹੋਈਆਂ ਕਿੰਨੀਆਂ ਕੁ ਨਹੀਂ ਹੋਈਆਂ ਉਹ ਇੱਕ ਆਪਣੇ ਆਪ 'ਚ ਵਿਚਾਰ। ਫਿਰ 86 ਦੀ ਨੀਤੀ ਆ ਗਈ, ਫਿਰ ਉਹ ਕਿੰਨੀ ਕੁ ਲਾਗੂ ਹੋਈ, 92 ਦੇ ਵਿੱਚ ਅਸੀਂ ਉਹਨੂੰ ਅਮੈਂਡ ਕਰਤਾ ਅਤੇ ਹੁਣ ਇਹ ਨਵੀਂ ਆ ਗਈ। ਨਵਾਂ ਜਿਹੜਾ ਆ ਅਸਲ 'ਚ ਚਾਹੀਦਾ ਕਿ ਸਾਡੀਆਂ ਜ਼ਰੂਰਤਾਂ ਕੀ ਆ ਉਸ ਨੂੰ ਡਿਫਾਈਨ ਕਰਕੇ ਜੇ ਤਾਂ ਤੁਸੀਂ ਨੀਤੀ ਬਣਾਓ ਤਾਂ ਤੁਹਾਨੂੰ ਕੋਈ ਫਾਇਦਾ ਹੋਣ ਵਾਲਾ। ਅੱਜ ਦੀ ਨੀਤੀ ਤੋਤੇ ਪੈਦਾ ਕਰਦੀ ਹੈ, ਔਰ ਤੋਤੇ ਵੀ ਜਿਹੜੇ ਉੱਡ ਹੀ ਨਹੀਂ ਸਕਦੇ, ਮਰੇ ਹੋਏ ਪਿੰਜਰੇ ਵਾਲੇ ਤੋਤੇ, ਕੁਛ ਨਹੀਂ ਉਹ ਮਤਲਬ ਕਰਨ ਜੋਗੇ। ਇਸ ਕਰਕੇ ਜੇ ਉੱਡਣ ਦਾ ਮੇਰਾ ਮਤਲਬ ਇਹ ਹੈ ਕਿ ਜੇ ਤਾਂ ਉਹ ਇੰਟਰਨੈਸ਼ਨਲ ਮਾਰਕੀਟ 'ਚ ਜਾ ਕੇ ਕੰਪੀਟ ਕਰਨ, ਕੁਛ ਨਾ ਕੁਛ ਦੱਸਣ। ਹਾਲਤ ਇਹ ਹੈ ਕਿ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਹੈ ਜਿਹਨੂੰ ਪੀਸਾ PISA ਟੈਸਟ, ਜਿਹੜਾ ਜਿੱਥੇ ਤੁਸੀਂ ਤੁਹਾਡੀ ਅਕੈਡਮਿਕ ਅਚੀਵਮੈਂਟ ਜਾਂ ਤੁਹਾਡੀ ਮੈਂਟਲ ਇੰਪਾਵਰਮੈਂਟ ਜਾਂ ਨੌਲੇਜ ਜਿਹੜੀ ਹੈ ਰੀਅਲ ਟੈਸਟ ਵਿੱਚ ਹੁੰਦੀ ਹੈ, ਉਹਦੇ 'ਚ ਅਸੀਂ ਬਾਹਰ ਕਰ ਲਿਆ ਆਪਣੇ ਆਪ ਨੂੰ, ਅਸੀਂ ਉਹਦੇ 'ਚ ਜਾਂਦੇ ਹੀ ਨਹੀਂ ਕਿਉਂਕਿ ਅਸੀਂ ਬਿਲਕੁਲ ਹੀ ਕਿਸੇ ਲੈਵਲ ਦੇ ਉੱਤੇ ਵੀ ਅਸੀਂ ਕੰਪੀਟ ਕਰਨ ਦੇ ਲੈਵਲ ਹੀ ਨਹੀਂ। ਅਸੀਂ ਬੱਚੇ ਨੂੰ ਮੈਂਟਲ ਤੌਰ 'ਤੇ ਇੰਪਾਵਰ ਨਹੀਂ ਕਰਦੇ। ਆ ਜਿੰਨੇ ਵੀ ਅੱਜ ਦੀਆਂ ਅਖਬਾਰਾਂ ਚੁੱਕ ਲਓ ਤੁਸੀਂ, ਤੁਹਾਡੇ ਸਾਹਮਣੇ ਕੀ ਹੋ ਰਿਹਾ, ਮੈਂ ਨਾਂ ਨਹੀਂ ਲੈਣਾ ਕਿਸੇ ਦਾ ਕੋਈ ਐਵੇਂ ਕੱਲ ਨੂੰ ਕੋਈ ਕੇਸ ਕੂਸ ਹੋ ਜਾਂਦਾ, ਪਰ ਜਿਹੜੇ ਬੰਦੇ ਟਿਊਸ਼ਨਾਂ ਪੜ੍ਹਾਉਂਦੇ ਸੀ ਉਹਨਾਂ ਨੇ ਯੂਨੀਵਰਸਿਟੀਆਂ ਬਣਾ ਲਈਆਂ ਅਤੇ ਦੋ ਦੋ ਪੇਜ ਦੇ ਰੋਜ਼ ਐਡਵਰਟਾਈਜਮੈਂਟ ਆ ਰਹੀ ਹੈ, ਇੱਕ ਅਖਬਾਰ ਦੇ ਦੋ ਫੁੱਲ ਪੇਜ ਦੇ, ਇੱਕ ਦੀ ਨਹੀਂ ਕਈ ਇਹੋ ਜਿਹੇ ਹੈਗੇ ਆ, ਉਹ ਸੋ ਕਾਲਡ ਯੂਨੀਵਰਸਿਟੀਆਂ ਵੀ ਹੈਗੀਆਂ ਆ, ਸਕੂਲ ਵੀ ਹੈਗੇ ਆ, ਕਦੀ ਉਹ ਜੀ ਸਾਡੇ 90% ਬੱਚੇ ਫੋਟੋਆਂ ਲਾ ਲਾ ਕੇ ਧੜਾ ਧੜ, ਇਹ ਕੋਈ ਐਜੂਕੇਸ਼ਨ ਆ? ਪ੍ਰਸਮਨਜੀਤ ਸਿੰਘ, ਤੁਸੀਂ ਸਾਰੇ ਲੋਕ ਹਾਇਰ ਐਜੂਕੇਸ਼ਨ ਦੀ ਚਰਚਾ ਕਰੀ ਜਾਂਦੇ ਹੋ, ਸਕੂਲ ਐਜੂਕੇਸ਼ਨ ਤੇ ਆਉਂਦੇ ਕਿਉਂ ਨਹੀਂ ਪਏ ਤੁਸੀਂ? ਤੁਸੀਂ ਸਕੂਲ ਐਜੂਕੇਸ਼ਨ ਦਾ ਥੋੜਾ ਪੁਆਇੰਟ ਲੈਂਦੇ ਹੋ, ਹਾਇਰ ਐਜੂਕੇਸ਼ਨ ਤੇ ਚੱਲ ਜਾਂਦੇ ਸਿੱਧਾ। ਮੇਰਾ ਸਰ ਮੋਢੇ ਢਾਂਚੇ ਦੀ ਗੱਲ ਕਰ ਰਿਹਾ ਮੈਂ ਤਾਂ। ਬਿਲਕੁਲ ਸਕੂਲ ਦੀ ਹਾਲਤ ਇਹ ਹੈਗੀ ਹੈ, ਸਕੂਲ ਦੀ ਹਾਲਤ ਇਹ ਹੈ, ਜੇ ਕੋਈ ਰਿਪੋਰਟਾਂ ਚੰਗੀਆਂ ਆ ਰਹੀਆਂ ਅੱਜ ਕੱਲ੍ਹ, ਜਾਂ ਜਿੰਨੀਆਂ ਵੀ ਰਿਪੋਰਟਾਂ ਜਿੰਨੀਆਂ ਕੁ ਮੈਂ ਰੱਖਦਾ, ਤੇ ਕੇਂਦਰੀ ਵਿਦਿਆਲਿਆ ਦੀਆਂ ਰਿਪੋਰਟਾਂ ਜਿੱਥੇ ਬਹੁਤ ਖਰਚਾ 35,000 ਰੁਪਈਆ ਪਰ ਸਟੂਡੈਂਟ ਪਰ ਸਾਲ ਜਿਹੜਾ ਆ ਉਹਦਾ ਖਰਚਾ ਆ ਰਿਹਾ ਕੇਂਦਰੀ ਵਿਦਿਆਲਿਆ ਦਾ, ਉਹਨਾਂ 'ਚ ਇੱਕ 1.3% ਟੋਟਲ ਬੱਚੇ ਹੈਗੇ ਆ। ਕੁਛ ਜਿਹੜੇ ਸਾਇੰਸ ਦੇ ਸਟੂਡੈਂਟ ਜਿਹੜੀਆਂ ਅਕੈਡਮੀਜ਼ ਹੈਗੀਆਂ ਜਾਂ ਹੋਰ ਹੈਗੀਆਂ, ਉਹਨਾਂ ਨੇ ਆਪਣਾ ਰਿਵਿਊ ਦਿੱਤਾ ਹੈਗਾ KP ਸਿੰਘ, ਜੇ ਘੱਟੋ ਘੱਟ ਕੁਛ ਉਹੋ ਜਿਹਾ ਹੀ ਤੁਸੀਂ ਜ਼ਿਆਦਾ ਪੈਸਾ ਖਰਚ ਕਰਕੇ ਕਰਦੇ। ਸਵਾਲ ਇਹ ਹੈ ਕਿ ਨਾ ਸਾਡਾ ਪੜ੍ਹਾਉਣ ਦਾ ਤਰੀਕਾ ਠੀਕ, ਨਾ ਸਾਡੇ ਕੋਲ ਚੰਗੇ ਕੰਪੀਟੈਂਟ ਟੀਚਰ, ਜਿਹੜੇ ਕਿ ਫਿਰ ਜੇ ਅਸੀਂ ਟੀਚਰ ਰੱਖੀਏ ਤਾਂ ਉਹਨਾਂ ਦੀਆਂ ਜੋ ਖੱਜਲ ਖੁਆਰੀ ਹੁੰਦੀ ਆ ਟੈਂਕੀਆਂ 'ਤੇ ਚੜ੍ਹਦੇ ਆ, ਨਾ ਉਹ ਪੜ੍ਹਾਉਣ ਵੱਲ ਉਹਨਾਂ ਦਾ ਧਿਆਨ ਆ, ਨਾ ਉਹਨਾਂ ਨੂੰ ਆਪਣੇ ਅਕੈਡਮਿਕ ਫਿਊਚਰ ਦਾ ਕੋਈ ਪਤਾ ਆ। ਇਹ ਸਾਰੀਆਂ ਗੱਲਾਂ ਨੂੰ ਇਹ ਨਿਊ ਇਕਨੋਮਿਕ ਪਾਲਿਸੀ 'ਚ ਐਡਰੈਸ ਕਰਨਾ ਚਾਹੀਦਾ ਸੀ। ਇਸ ਕੰਮ ਲਈ ਘੱਟੋ ਘੱਟ 4,00,000 ਕਰੋੜ ਰੁਪਈਆ ਸਾਨੂੰ ਹੋਰ ਚਾਹੀਦਾ। ਜਿਹੜੀ ਸਕੂਲਾਂ ਦੀ ਗੱਲ ਆ, ਦੇਖੋ 10ਵੀਂ ਤੱਕ ਤੁਹਾਡੇ 99-90% ਬੱਚੇ ਡਰੋਪ ਆਊਟ ਹੋ ਜਾਂਦੇ ਆ, ਉਦੋਂ ਬਾਅਦ ਜਿਹੜੇ 12ਵੀਂ ਵੱਲ ਨੂੰ ਜਾਂ ਹੋਰ ਹਾਇਰ ਐਜੂਕੇਸ਼ਨ ਨੂੰ ਆ ਸਿਰਫ 10% ਪੈ, ਐਡਾ ਵੱਡਾ ਡਰੋਪ ਆਊਟ ਰੇਟ ਜਿਹੜਾ ਉਹਨੂੰ ਤੁਸੀਂ ਕਿਵੇਂ ਚੈੱਕ ਕਰਨਾ? ਬਹੁਤ ਇੰਪੋਰਟੈਂਟ ਪੁਆਇੰਟ ਤੁਸੀਂ ਲੈ ਕੇ ਆਓ, ਬਹੁਤ ਇੰਪੋਰਟੈਂਟ ਪੁਆਇੰਟ ਪ੍ਰਸਮਜੀਤ ਸਿੰਘ, ਬਹੁਤ ਇੰਪੋਰਟੈਂਟ ਪੁਆਇੰਟ ਤੁਹਾਡਾ। ਇਸ ਕਰਕੇ ਜਿਹੜੀ ਰਿਪੋਰਟ ਆ ਜਿੰਨੀਆਂ ਵੀ ਤੁਸੀਂ ਪ੍ਰਥਮ ਦੀ ਜਾਂ ਹੋਰ ਦੀ, ਉਹਨਾਂ ਨੇ ਕੱਢਿਆ ਕਿ 70% ਬੱਚੇ ਸਕੂਲਾਂ 'ਚ ਜਿਹੜੇ ਆ ਉਹ 8ਵੀਂ ਦੇ ਜਦੋਂ ਬੱਚਿਆਂ ਨੂੰ ਚੈੱਕ ਕਰੋ ਤਾਂ ਦੂਜੀ ਜਿੰਨੇ ਦਾ ਲੈਵਲ ਆ। ਕਰ ਲਓ ਗੱਲ ਜਿਹੜੀ ਕਰਨੀ ਆ ਤੁਸੀਂ, ਇਹ ਲੈਵਲ ਕਿਵੇਂ ਚੁੱਕੋਗੇ, ਕੁਆਲਿਟੀ ਬੱਚਿਆਂ ਦੀ ਕਿਵੇਂ ਉੱਪਰ ਉਠਾਓਗੇ, ਉਹਨੂੰ ਐਡਰੈਸ ਨਹੀਂ ਕਰੀ ਤੁਸੀਂ ਇਹਨੂੰ। ਮੇਰਾ ਜੇ ਨਾਂ ਨਵਾਂ ਰੱਖਣਾ ਸੀ, ਮੈਂ ਲਾਸਟ ਗੱਲ ਕਹਿਣੀ ਚਾਹੁੰਦਾ, KP ਸਿੰਘ ਜੇ ਨਵਾਂ ਨਾਂ ਰੱਖਣਾ ਚਾਹੀਦਾ ਸੀਗਾ, ਇਹਨੂੰ ਨਾਂ ਰੱਖਣਾ ਚਾਹੀਦਾ ਸੀਗਾ ਇੰਪਾਵਰਮੈਂਟ, ਮਿਨਿਸਟਰੀ ਆਫ ਹਿਊਮਨ ਇੰਪਾਵਰਮੈਂਟ। ਇਹਨਾਂ ਨੇ ਮਿਨਿਸਟਰੀ ਆਫ ਹਿਊਮਨ ਰਿਸੋਰਸ ਰੱਖਿਆ ਸੀ, ਰਿਸੋਰਸ ਨਹੀਂ ਅਸੀਂ ਹੈ, ਸਾਡੀ ਇੰਪਾਵਰਮੈਂਟ ਚਾਹੀਦੀ ਆ, ਸਾਡੀ ਨੌਲੇਜ ਚਾਹੀਦੀ ਆ, ਸਾਨੂੰ ਕੰਪੀਟੈਂਟ ਬਣਾਉਣਾ ਚਾਹੀਦਾ ਠੀਕ ਹੈ। ਇਹਨਾਂ ਨੇ ਫਿਰ ਐਜੂਕੇਸ਼ਨ ਤੇ ਲੈ ਗਏ, ਇਹੋ ਜਿਹੇ ਨਾ ਡਰਾਮੇਬਾਜ਼ੀ ਆ, ਟਾਈਮ ਪਾਸ ਆ, ਕੁਛ ਨਹੀਂ ਆ ਹੁਣ। ਡਾਕਟਰ ਬਰਾੜ ਸਰ, ਸਵਾਲ ਹੈਗਾ ਸਿੱਖਿਆ ਦਾ ਪੱਧਰ ਕਿਵੇਂ ਉੱਚਾ ਹੋਊਗਾ? ਇਹਨਾਂ ਨੇ ਕੁਝ ਬਦਲਾਅ ਵੀ ਕੀਤੇ ਆ, ਜਿਹੜਾ ਸਾਡਾ ਸਿਸਟਮ ਹੈ 5+3+3+4 ਕਰਤਾ, ਉਸ ਤੋਂ ਬਾਅਦ ਅਸੀਂ 4 ਸਾਲ ਡਿਗਰੀ ਕੋਰਸ ਆ, ਅਸੀਂ MPhil ਸਿੱਧੀ ਕਰ ਸਕਦੇ ਹਾਂ, ਇਹੋ ਜਿਹੇ ਕਈ ਬਦਲਾਅ ਵੀ ਕੀਤੇ ਆ ਸਰ, ਇਹ ਬਦਲਾਅ ਚੰਗੇ ਆ ਜਾਂ ਨਹੀਂ? ਨਹੀਂ, ਦੇਖੋ ਦੇਖਣ ਨੂੰ ਕਈ ਚੀਜ਼ਾਂ ਬੜੀਆਂ ਚੰਗੀਆਂ ਲੱਗਦੀਆਂ, ਉਹਦੇ ਵਿੱਚ ਦੋ ਗੱਲਾਂ, ਫਲੈਕਸੀਬਿਲਟੀ ਇੱਕ ਗੱਲ ਹੈਗੀ ਹੈ, ਇੱਕ ਇੰਟਰ ਡਿਸਪਲਿਨਰੀ ਆ ਅੰਤਰ ਅਨੁਸ਼ਾਸਨਤਾ, ਅਤੇ ਦੂਸਰੀ ਗੱਲ ਨੂੰ ਜਿਹਨੂੰ ਅਸੀਂ ਕਹਿੰਦੇ ਹੈਗੇ ਹਾਂ ਕਿ ਨਾਲ ਦੀ ਨਾਲ ਇਹਦੇ ਵਿੱਚ ਲਚਕੀਲਾ ਪਾਉਣਾ ਆ। ਵੇਖਣ ਨੂੰ ਬੜਾ ਲੱਗਦਾ ਹੈ ਕਿ ਜਦੋਂ ਕਿਸੇ ਦਾ ਜੀ ਕਰੇ ਉਦੋਂ ਜਿਹੜਾ ਮਰਜ਼ੀ ਸਬਜੈਕਟ ਪੜ੍ਹ ਲਵੇ, ਜਦੋਂ ਜੀ ਕਰੇ ਉਹ ਸਬਜੈਕਟ ਛੱਡ ਦੇਵੇ, ਅਸਲ ਇਹਦਾ ਕਾਰਨ ਕੀ ਆ? ਜਿਹੜਾ ਗਰਗ ਸਾਹਿਬ ਨੇ ਗੱਲ ਉਠਾਈ ਆ ਉਸ ਗੱਲ ਨੂੰ ਮੈਂ ਅੱਗੇ ਕੰਟੀਨਿਊ ਕਰਦਾ ਕਿ ਇਹ ਗੱਲ ਨਹੀਂ ਗੀ ਕਿ ਇਹਦਾ ਇਕੱਲਾ ਨੁਕਸਾਨ ਹੀ ਨੁਕਸਾਨ ਆ,
ਨੁਕਸਾਨ ਹੀ ਨੁਕਸਾਨ ਇਸ ਕਰਕੇ ਆ ਕਿ ਅਸਲ ਵਿੱਚ ਇਹ ਵਿਗਿਆਨਕ ਓਰੀਐਂਟੇਸ਼ਨ ਨਹੀਂ ਵੰਡ ਦੇਣੀ ਚਾਹੁੰਦੇ ਗੇ ਉਹਦੀ ਥਾਂ ਤੇ ਇਹ ਵਿਅਕਤੀਆਂ ਨੂੰ ਇੱਕ ਅਜਿਹਾ ਚੀਜ਼ ਹੈ ਕਿ ਉਹ ਇੱਕ ਚੀਜ਼ 'ਚ ਸਪੈਸ਼ਲਾਈਜੇਸ਼ਨ ਕਰ ਲਏ ਬਾਕੀਆਂ ਬਾਰੇ ਐਵੇਂ ਥੋੜ੍ਹੀ ਥੋੜ੍ਹੀ ਜਿਹਨੂੰ ਕਹਿ ਸਕਦੇ ਹਾਂ ਕਿ ਸੁਪਰਫਲੀਸ਼ੀਅਸ ਜਾਣਕਾਰੀ ਜੀ ਉਹਦੇ ਕੋਲੇ ਹੋਵੇ ਅਗਲੀ ਜਿਹੜੀ ਇਹਦੇ ਵਿੱਚ ਗੱਲ ਮਹੱਤਵਪੂਰਨ ਬਣਦੀ ਜਾ ਰਹੀ ਆ ਕਿ ਲਚਕੀਲੇਪਣ ਤੋਂ ਇਹ ਨਹੀਂ ਭਾਵ ਕਿ ਕੋਈ ਵਿਦਿਆਰਥੀਆਂ ਨੂੰ ਇਹ ਕੋਈ ਸਹਾਇਤਾ ਦੇਣਾ ਚਾਹੁੰਦੇ ਆ ਉਹਦਾ ਮਤਲਬ ਇਹ ਕਿ ਜਦੋਂ ਤੁਹਾਡੇ ਕੋਲੇ ਪੈਸੇ ਹੋਣ ਉਦੋਂ ਆ ਕੇ ਕਾਲਜ ਜੁਆਇਨ ਕਰ ਲਓ ਫੀਸਾਂ ਦੇਣ ਦੀ ਤੁਹਾਡੇ 'ਚ ਸਮਰੱਥਾ ਨਹੀਂ ਕਾਲਜ 'ਚੋਂ ਨਿਕਲ ਜਾਓ ਜਿਸ ਦਿਨ ਫੀਸਾਂ ਦੇਣ ਦੀ ਸਮਰੱਥਾ ਹੋਈ ਫਿਰ ਆ ਜਾਓ ਅਸਲ ਵਿੱਚ ਫਲੈਕਸੀਬਿਲਟੀ ਦੇ ਨਾਂ ਤੇ ਇਹ ਕੀਤਾ ਜਾ ਰਿਹਾ ਕਿ ਵਿਦਿਆਰਥੀ ਸਾਰੀ ਉਮਰ ਹੀ ਕਿਸੇ ਟਾਰਗੇਟ ਵੱਲ ਨਹੀਂ ਜਾਵੇਗਾ ਪੈਸੇ ਹੋਇਆ ਕਰਨਗੇ ਪ੍ਰਾਈਵੇਟ ਇੰਸਟੀਚਿਊਟਸ ਨੂੰ ਆ ਕੇ ਦੇ ਦਿਆ ਕਰੇਗਾ ਥੋੜੀ ਬਹੁਤੀ ਡਿਗਰੀ ਥੋੜਾ ਬਹੁਤੇ ਸਾਲ ਪਾਸ ਕਰ ਜਾਵੇਗਾ ਤੁਸੀਂ ਜਿਹੜਾ ਟਾਰਗੇਟ ਦੀ ਗੱਲ ਕੀਤੀ ਹੈ ਸਰ ਜਦੋਂ ਇਹ ਫੈਸਲਾ ਸੁਣਾਇਆ ਜਾ ਰਿਹਾ ਜਦੋਂ ਇਹ ਪ੍ਰੈਸ ਕਾਨਫਰੰਸ ਹੁੰਦੀ ਹੈ ਉਹਦੇ ਵਿੱਚ ਜਦੋਂ ਕਿਹਾ ਜਾਂਦਾ ਕਿ ਤੁਸੀਂ ਜਦੋਂ ਮਰਜ਼ੀ ਆਪਣੀ ਛੱਡੀ ਹੋਈ ਪੜ੍ਹਾਈ ਸ਼ੁਰੂ ਕਰ ਸਕਦੇ ਹੋ ਤੇ ਜਿਵੇਂ ਤੁਹਾਡੀਆਂ ਯੂਨੀਵਰਸਿਟੀਆਂ ਵੀ ਗੋਲਡਨ ਚਾਂਸ ਦਿੰਦੀਆਂ ਸਰ ਵਿਦਿਆਰਥੀ ਤਾਂ ਖੁਸ਼ ਹੋ ਰਹੇ ਸੀਗੇ ਅਸੀਂ ਜਦੋਂ ਮਰਜ਼ੀ ਪੜ੍ਹਾਈ ਸ਼ੁਰੂ ਕਰ ਲਈਏ ਤੁਸੀਂ ਕਹਿ ਰਹੇ ਹੋ ਵੀ ਇਹ ਟਾਰਗੇਟ ਤੋਂ ਪਾਸੇ ਕਰਨ ਜਾ ਰਹੇ ਆ ਇਹ ਗੱਲ ਗਲਤ ਹੈਗੀ ਹੈ ਨਾ ਅਸਲ ਦੇ ਵਿੱਚ ਇਹਦਾ ਪਤਾ ਨਹੀਂ ਲੱਗ ਰਿਹਾ ਕਿ ਇਹਦਾ ਅਰਥ ਕੀ ਆ ਇਹਦਾ ਅਰਥ ਹੈਗਾ ਕਿ ਵਿਦਿਆਰਥੀਆਂ ਦੇ ਮਾਪਿਆਂ ਕੋਲੇ ਜਿੰਨਾ ਪੈਸਾ ਸੀਗਾ ਉਹ ਤਾਂ ਸਕੂਲ ਪੱਧਰ ਤੇ ਨਿਚੋੜ ਲਿਆ ਹੁਣ ਕਾਲਜ ਲੈਵਲ ਦੇ ਵਿਦਿਆਰਥੀਆਂ ਦੇ ਮਾਪਿਆਂ ਕੋਲ ਫੀਸਾਂ ਦੇਣ ਨੂੰ ਪੈਸੇ ਨਹੀਂ ਤੇ ਉਹਦੇ 'ਚ ਉਹਨਾਂ ਨੂੰ ਕਹਿਤਾ ਕਿ ਭਾਈ ਤੁਸੀਂ ਪੈਸਾ ਕਮਾ ਲਿਆ ਕਰੋ ਆ ਜਾ ਕਰਿਆ ਦੇ ਦਿਆ ਕਰਿਆ ਜੋ ਪੈਸੇ ਲੈ ਜਾ ਕਰਿਆ ਜੋ ਅਸਲ 'ਚ ਮਾਡਲ ਇਹ ਆ ਤੇ ਇਸ ਪਾਸੇ ਵੱਲ ਜਾ ਰਿਹਾ ਹੈਗਾ ਹਾਇਰ ਐਜੂਕੇਸ਼ਨ ਇੰਨੀ ਜ਼ਿਆਦਾ ਮਹਿੰਗੀ ਹੋ ਰਹੀ ਹੈਗੀ ਆ ਖਾਸ ਕਰਕੇ ਜਿਹੜੀ ਜਿਵੇਂ ਮੈਡੀਕਲ ਸਿੱਖਿਆ ਹੈਗੀ ਆ ਕਿ ਉਹ ਵਿਅਕਤੀ ਪੇ ਹੀ ਨਹੀਂ ਕਰ ਸਕਦੇ ਆਉਣ ਵਾਲੇ ਸਮੇਂ 'ਚ ਸੀਟਾਂ ਖਾਲੀ ਰਹਿਣ ਦੀਆਂ ਸੰਭਾਵਨਾਵਾਂ ਬਣ ਰਹੀਆਂ ਠੀਕ ਹੈ ਜਿੰਦਰਪਾਲ ਸਿੰਘ ਠੀਕ ਹੈ ਸਰ ਡਾਕਟਰ ਗਰਗ ਜਿਹੜਾ ਇਹਨਾਂ ਨੇ ਪੁਆਇੰਟ ਉਠਾਇਆ ਡਾਕਟਰ ਬਰਾੜ ਨੇ ਉਹ ਇਹ ਕਹਿ ਰਿਹਾ ਕਿ ਇਹ ਟਾਰਗੇਟ ਤੋਂ ਪਾਸੇ ਕੀਤਾ ਜਾ ਰਿਹਾ ਤੁਸੀਂ ਪਹਿਲਾਂ ਵਿਗਿਆਨ ਅਤੇ ਸੰਵਿਧਾਨ ਦਾ ਸਵਾਲ ਚੁੱਕਿਆ ਸੀਗਾ ਮੇਰਾ ਸਵਾਲ ਇਹ ਹੈ ਕਿ ਪ੍ਰੋਫੈਸਰ ਮਨਜੀਤ ਸਿੰਘ ਨੇ ਡਰੋਪ ਆਊਟ ਰੇਟ ਦੀ ਗੱਲ ਕੀਤੀ ਹੈ ਇੱਕ ਪਾਸੇ ਪ੍ਰੋਫੈਸਰ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਜਿਹੜਾ ਵਿਦਿਆਰਥੀ ਉਹ ਜਦੋਂ ਮਰਜ਼ੀ ਆ ਕੇ ਜੁਆਇਨ ਕਰ ਸਕਦਾ ਜਦੋਂ ਉਹਦੇ ਮਾਪਿਆਂ ਕੋਲ ਪੈਸੇ ਹੋਣਗੇ ਉਦੋਂ ਆਇਆ ਕਰਨਗੇ ਅਤੇ ਉੱਚ ਸਿੱਖਿਆ ਹੋਰ ਮਹਿੰਗੀ ਹੋ ਜੂਗੀ ਤੁਸੀਂ ਹਮੇਸ਼ਾ ਮੈਡੀਕਲ ਐਜੂਕੇਸ਼ਨ ਦਾ ਸਵਾਲ ਚੁੱਕਦੇ ਹੋ ਕਿ ਉਹ ਮਹਿੰਗੀ ਕਰ ਦਿੱਤੀ ਗਈ ਹੈ ਡਾਟਾ ਬਰਾਂਡ ਨੇ ਉਹ ਵੀ ਸਵਾਲ ਚੁੱਕਤਾ ਸਰ ਹੁਣ ਕਾਰਪੋਰੇਟ ਮਾਡਲ ਆ ਗਿਆ ਸਾਡੇ ਸਾਹਮਣੇ ਦੇਖੋ ਜਿੱਥੋਂ ਤੱਕ ਸਵਾਲ ਹੈ ਇਹ ਮਾਡਲ ਪਹਿਲਾਂ ਹੀ ਕਾਰਪੋਰੇਟ ਮਾਡਲ ਚੱਲ ਰਿਹਾ ਕੋਈ ਨਵੀਂ ਗੱਲ ਨਹੀਂ ਹੈ ਇੰਜੀਨੀਅਰਿੰਗ ਐਜੂਕੇਸ਼ਨ ਦੇ ਵਿੱਚ ਮੈਡੀਕਲ 'ਚ ਜਿਹੜੇ ਬਿਲਕੁਲ ਸ਼ਰੇਆਮ ਸੀਟਾਂ ਵਿਕਦੀਆਂ ਨੇ ਅਤੇ ਜਿਹੜੇ ਵੱਡੇ ਵੀ ਹਸਪਤਾਲ ਆ ਜੀ ਪੁਰਾਣਾ ਅਸੀਂ ਹਸਪਤਾਲ ਕੋਲ ਤਾਂ ਮੈਂ ਨਾਮ ਨਹੀਂ ਲਵਾਂਗਾ ਵੀ ਸਾਡਾ ਤਾਂ ਜੀ ਬੜਾ ਸਟੇਟ ਆਫ ਦੀ ਆਰਟ ਹੈ ਫਲਾਣਾ ਹੈ ਉਹਦੇ ਵਿੱਚ ਹਾਲਾਂਕਿ ਉੱਥੇ ਕਈ ਵਾਰ ਮਰੀਜ਼ ਵੀ ਨਹੀਂ ਹੁੰਦੇ ਹਸਪਤਾਲਾਂ ਦੇ ਵਿੱਚ ਇਹੋ ਜਿਹੇ ਹਸਪਤਾਲ ਵੀ ਖੁੱਲ੍ਹੇ ਹੋਏ ਨੇ ਸੋ ਮੇਰਾ ਜਿਹੜਾ ਕੁਸ਼ਚਨ ਉਹ ਵੱਡਾ ਪ੍ਰੋਫੈਸਰ ਸਾਹਿਬ ਨੇ ਜਿਵੇਂ ਕਿਹਾ ਕੇਂਦਰੀ ਵਿਦਿਆਲੇ 'ਚ 35,000 ਖਰਚ ਹੋਇਆ ਕਈ ਵਾਰੀ ਅਸੀਂ ਨਾ ਇਸ ਤਰ੍ਹਾਂ ਲੈਂਦੇ ਹਾਂ ਵੀ ਜਿਵੇਂ ਬਜਟ 'ਚ ਹਰ ਵਾਰੀ ਗੱਲ ਹੁੰਦੀ ਹੈ ਪੈਸੇ ਚਾਹੀਦੇ ਹੁੰਦੇ ਨੇ ਪਰ ਹਰ ਜਗ੍ਹਾ 'ਤੇ ਪੈਸਿਆਂ ਨਾਲ ਇਕੱਲੇ ਨਾਲ ਨਹੀਂ ਸਰਦਾ ਇਹਨਾਂ ਨੇ ਕਿਹਾ ਕਿ ਕੇਂਦਰੀ ਵਿਦਿਆਲੇ 'ਚ 35,000 ਰੁਪਇਆ ਪਰ ਹੈੱਡ ਖਰਚ ਹੁੰਦਾ ਹੈ ਪਰ ਬੱਚਾ ਅਤੇ ਪੜ੍ਹਾਈ ਬੈਟਰ ਹੈ ਇਹ ਸਾਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਦਾ 53,000 ਰੁਪਇਆ ਪਰ ਬੱਚਾ ਖਰਚ ਹੋ ਰਿਹਾ ਪੰਜਾਬ ਸਰਕਾਰ ਦਾ ਸਰਕਾਰੀ ਸਕੂਲਾਂ 'ਚ ਅਤੇ ਪੜ੍ਹਾਈ ਦਾ ਪ੍ਰੋਫੈਸਰ ਸਾਹਿਬ ਨੇ ਦੱਸ ਦਿੱਤਾ ਵੀ 8 ਮਹੀਨੇ 52% ਬੱਚਿਆਂ ਨੂੰ ਜੇ ਆਖੀਏ 735 ਨੂੰ 8 'ਚ ਤਕਸੀਮ ਕਰਕੇ ਬਕਾਇਆ ਕੱਢ ਸਕਣਾ ਨਹੀਂ ਆਉਂਦਾ 16% ਨੂੰ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ 8 ਮਹੀਨਿਆਂ ਨੂੰ ਸੋ ਇਸ ਤੋਂ ਸਾਨੂੰ ਇਹ ਗੱਲ ਸਮਝਣੀ ਪਊਗੀ ਕਿ ਸਿੱਖਿਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਉਹ ਸਮੱਸਿਆ ਇਸ ਗੱਲ ਦੀ ਨਹੀਂ ਹੈ ਕਿ ਵੀ ਪੜ੍ਹਾਉਣ ਦੀਆਂ ਟੈਕਨੀਕ ਸਾਡੀਆਂ ਬਹੁਤ ਮਾੜੀਆਂ ਨੇ ਮੈਂ ਉਸ ਜ਼ਮਾਨੇ ਨਾ ਉਦੋਂ ਪਠਾਰੀ ਕਮਿਸ਼ਨ ਆਏ ਸੀਗੇ ਜਦ ਮੈਂ ਮੇਰੀ ਪੜ੍ਹਾਈ ਸਕੂਲ ਦੀ ਕਾਲਜ ਦੀ ਖਤਮ ਹੋ ਗਈ ਸੀ ਜਦ ਕੋਠਾਰੀ ਸਾਹਿਬ ਦਾ ਰਿਪੋਰਟ ਆਈ ਹੈ ਪਰ ਉਦੋਂ ਪਹਿਲਾਂ ਅਸੀਂ ਉਹ ਜਿਹੜਾ ਪੁਰਾਣਾ ਸਿਸਟਮ ਵੀ ਚੱਲਦਾ ਸੀ ਉਹਦੇ ਵਿੱਚ ਵੀ ਪੜ੍ਹਾਈ ਬਹੁਤ ਵਧੀਆ ਸੀ ਕੁਆਲਿਟੀ ਦੀ ਪੜ੍ਹਾਈ ਸੀਗੀ ਉਹਦੇ ਵਿੱਚ ਆਮ ਗਿਆਨ ਵੀ ਹੁੰਦਾ ਸੀ ਸਾਇੰਟੀਫਿਕ ਥਾਟ ਵੀ ਹੁੰਦਾ ਸੀ ਲੋਕ ਵਿਗਿਆਨਕ ਸੋਚ ਵੀ ਕਰਦੇ ਸੀ ਕਿਉਂਕਿ ਉਹ ਪੜ੍ਹਾਈ ਸਮਾਜ ਨਾਲ ਜੁੜੀ ਹੋਈ ਸੀ ਅੱਜ ਅਸੀਂ ਪਹਿਲਾ ਕੰਮ ਇਹ ਹੈ ਪੜ੍ਹਾਈ ਨੂੰ ਸਮਾਜ ਨਾਲ ਕੱਟਤਾ ਇਹਨਾਂ ਨੇ ਕਿਹਾ ਕਹਿੰਦੇ ਅਸੀਂ ਮੈਥਮੈਟੀਕਲ ਰੀਜ਼ਨਿੰਗ ਅਸੀਂ ਟੈਕਨੋਲੋਜੀ ਯਾਨੀ ਕਿ ਟੈਕਨੋਲੋਜੀ ਨਾਲ ਕੀ ਹੈ ਜਿਵੇਂ ਬਰਾੜ ਸਾਹਿਬ ਨੇ ਕਿਹਾ ਵੀ ਅਸੀਂ ਰੋਬੋਟ ਪੈਦਾ ਕਰਨੇ ਨੇ ਅਸੀਂ ਮਸ਼ੀਨਾਂ ਪੈਦਾ ਕਰਨੀਆਂ ਨੇ ਅਸੀਂ ਮਨੁੱਖ ਨਹੀਂ ਪੈਦਾ ਕਰਨਾ ਪ੍ਰੋਫੈਸਰ ਸਾਹਿਬ ਨੇ ਜਿਵੇਂ ਕਿਹਾ ਪ੍ਰੋਫੈਸਰ ਮਨਜੀਤ ਸਿੰਘ ਨੇ ਵੀ ਇਹਦਾ ਨਾਂ ਤਾਂ ਹੋਣਾ ਚਾਹੀਦਾ ਸੀ ਮਨੁੱਖ ਦੀ ਸਸ਼ਕਤੀਕਰਨ ਦਾ ਵਿਭਾਗ ਇਹ ਸਸ਼ਕਤੀਕਰਨ ਦੀ ਬਜਾਏ ਇਹ ਕਹਿੰਦਾ ਅਸੀਂ ਸਸ਼ਕਤੀ ਕਾਹਦੀ ਕਰਨਾ ਤੁਹਾਨੂੰ ਰੋਬੋਟ ਬਣਾ ਦੇਣਾ ਸੋ ਇੱਕ ਤਾਂ ਇਹ ਵੱਡੀ ਗੱਲ ਹੈ ਦੂਜੀ ਗੱਲ ਜਦ ਸਕੂਲ ਲੈਵਲ ਦੀ ਤੁਸੀਂ ਕਿਉਂਕਿ ਪਿਛਲੀ ਉਸ 'ਚ ਤੁਸੀਂ ਚੁੱਕਿਆ ਸੀ ਵੀ ਸਕੂਲ ਦੀ ਤੁਸੀਂ ਗੱਲ ਨਹੀਂ ਕਰਦੇ ਮੈਂ ਸਕੂਲ ਲੈਵਲ ਸਾਰੇ ਸਿਲੇਬਸ ਹੋਰ ਸੈਂਟਰ ਐਨ ਸੀ ਆਰ ਟੀ ਦੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਹਰਿਆਣੇ ਵਾਲਿਆਂ ਦੇ ਇਹਨਾਂ ਦਾ ਪੈਟਰਨ ਸਾਰਾ ਦੇਖਦਾ ਰਹਿਣਾ ਔਰ ਕਦੀ ਕਦੀ ਕਿਤਾਬ ਨੂੰ ਦੇਖ ਕੇ ਪੜ੍ਹ ਕੇ ਕੋਸ਼ਿਸ਼ ਕਰਦਾ ਸਭ ਤੋਂ ਵੱਡੀ ਸਾਡੀ ਸਮੱਸਿਆ ਜਿਹੜੀ ਆ ਗਈ ਹੈ ਕਿ ਅਸੀਂ ਨਾ ਤਾਂ ਸਿਲੇਬਸਾਂ ਨੂੰ ਉਸੇ ਸਾਇੰਟੀਫਿਕ ਨੀਹਾਂ 'ਤੇ ਬਲਕਿ ਅਸੀਂ ਨਵੇਂ ਦੇ ਨਾਂ ਦੇ ਉੱਤੇ ਪੁਰਾਣਾ ਵੀ ਢਾਤਾ ਜਿਹੜਾ ਕੁਝ ਸਾਡੇ ਕੋਲ ਹੈ ਸੀ ਉਹਨੂੰ ਵੀ ਖਤਮ ਕਰਦੇ ਜਾ ਰਹੇ ਹਾਂ ਨਵਾਂ ਕਹਿ ਕੇ ਇਹੀ ਇਹ ਸਿੱਖਿਆ ਨੀਤੀ 'ਚ ਕਿਹਾ ਜਾ ਰਿਹਾ ਸਿੱਖਿਆ ਨੀਤੀ ਦੇ ਵਿੱਚ ਕੀ ਹੈ
ਅੱਜ ਸਾਡੇ ਕੋਲੇ ਜੇ ਮੈਂ ਪੰਜਾਬੀ ਯੂਨੀਵਰਸਿਟੀ ਚੋਂ ਜਾਂ ਪੰਜਾਬ ਯੂਨੀਵਰਸਿਟੀ ਚੋਂ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਚੋਂ ਜਾਂ ਬਾਬਾ ਫਰੀਦ ਯੂਨੀਵਰਸਿਟੀ ਚੋਂ ਜਾਂ PTU ਤੋਂ ਜੀ ਜਾਂ ਐਗਰੀਕਲਚਰ ਯੂਨੀਵਰਸਿਟੀ ਚੋਂ ਜਾਂ ਦਿੱਲੀ ਯੂਨੀਵਰਸਿਟੀ ਚੋਂ ਕੋਈ ਮੈਂ ਡਿਗਰੀ ਲੈਣਾ ਤੇ ਕੋਈ ਬੱਚਾ ਘਾਹ ਖੋਲਤਦਾ ਉੱਥੋਂ ਡਿਗਰੀ ਲੈ ਲੈਂਦਾ ਹੈ ਜਿਹਦੇ ਉਹਦੇ 'ਚ ਵੱਧ ਨੰਬਰ ਨੇ ਉਹਦੀ ਵੈਲਿਊ ਹੈ ਉਹ ਡਿਗਰੀ ਦੀ ਡਿਗਰੀ ਦਾ ਇੱਕੋ ਜਿਹਾ ਹੀ ਮੁੱਲ ਹੈ ਉਹ ਇਸ ਤਰ੍ਹਾਂ ਦੀ ਗੱਲ ਹੈ ਜਿਵੇਂ RBI ਦੇ ਗਵਰਨਰ ਦੇ ਮੋਹਰ ਵਾਲਾ ਜਿਹੜਾ ਨੋਟ ਹੈ ਦਸਖਤਾਂ ਵਾਲਾ ਜੀ ਜੀ ਉਹ ਜਿਹੜਾ 2000 ਦਾ ਨੋਟ ਹੈ ਉਹ ਭਾਵੇਂ ਘਾਈ ਦੇ ਹੱਥ 'ਚ ਹੋਵੇ ਤੇ ਭਾਵੇਂ ਬਿਰਲੇ ਦੇ ਹੱਥ 'ਚ ਹੋਵੇ ਉਹਦਾ ਮੁੱਲ 2000 ਹੀ ਪੈਣਾ ਉਹ ਗੱਲ ਵੱਖਰੀ ਹੈ ਵੀ ਕੋਲ ਜ਼ਿਆਦਾ ਹੋਣਗੇ ਕੋਲ ਘੱਟ ਹੋਣਗੇ ਹੁਣ ਉਹ ਨੋਟ ਉਹ ਕਹਿੰਦਾ ਵੀ ਤੁਹਾਨੂੰ ਲੋੜ ਹੀ ਨਹੀਂ ਯਾਰ ਕਾਹਨੂੰ ਗਵਰਨਰ ਦੀ ਮੋਹਰ ਲਵਾਉਣੀ ਹੈ ਆਪ ਹੀ ਛਾਪ ਕੇ ਵੰਡੀ ਜਾਓ ਠੀਕ ਠੀਕ ਆਹ ਜਿਹੜੀ ਡਿਗਰੀਆਂ ਆਪੇ ਛਾਪ ਕੇ ਵੰਡਣ ਦੀ ਗੱਲ ਹੈ ਇਹਦੇ ਨਾਲ ਇਹ ਨਹੀਂ ਹੋਣਾ ਇਹਦੇ ਨਾਲ ਇਹ ਹੋਊਗਾ ਵੀ ਜਿਹੜਾ ਮਾੜਾ ਮੋਟਾ ਜੋ ਬਲਾਟ ਸਾਹਿਬ ਨੇ ਕਿਹਾ ਸੱਚੀ ਗੱਲ ਹੈ ਵੀ ਜਿੱਦੇ ਆ ਗਿਆ ਪੜ੍ਹਾ ਪੜ੍ਹ ਲਓ ਤੇ ਨਾਲ ਜਿਹੜੀ ਤੁਹਾਨੂੰ ਡਿਗਰੀ ਮਿਲੇਗੀ ਪ੍ਰਸ਼ਾਦ ਸਾਹਿਬ ਨੇ ਵੀ ਕਿਹਾ ਮਨਜੀਤ ਸਿੰਘ ਜੀ ਨੇ ਉਹ ਡਿਗਰੀ ਆ ਜਿਹੜੀ ਲੈ ਕੇ ਤੁਰੇ ਹੋਏ ਹੋ ਸਰ ਤੁਸੀਂ ਕਿਹਾ ਸੀਗਾ ਤੁਸੀਂ ਕਿਹਾ ਸੀ ਮੇਰਾ ਸਵਾਲ ਵੱਡਾ ਡਾਟਾ ਕਰ ਤੁਸੀਂ ਕਿਹਾ ਸੀ ਮੇਰਾ ਸਵਾਲ ਵੱਡਾ ਇੱਕ ਲਾਈਨ ਬਸ ਇਹਨਾਂ ਨੇ ਕਹਿਣਾ ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗਾ ਤੇਲੀ ਕਿੱਥੇ ਤਾਂ ਉਹ ਜਿਹੜੀ ਹੈ ਸਨਾਵਰ ਸਕੂਲ ਚੋਂ ਡਿਗਰੀ ਲਈ ਹੋਈ ਹੈ ਕਿੱਥੇ ਯਾਰ ਤੱਪੜ ਸਕੂਲ ਚੋਂ ਲਈ ਹੈ ਕਿਉਂਕਿ ਉਹਦੀ ਵੈਲਿਊ ਬਰਾਬਰ ਨਹੀਂ ਰਹੀ ਠੀਕ ਹੈ ਤੁਸੀਂ ਕਿਹਾ ਸੀ ਮੇਰਾ ਸਵਾਲ ਵੱਡਾ ਤੇ ਮੇਰਾ ਵੀ ਇੱਕ ਸਵਾਲ ਵੱਡਾ ਐਜੂਕੇਸ਼ਨ ਦੀ ਫੀਲਡ ਵਿੱਚ ਕੋਈ ਵੱਡਾ ਪਲੇਅਰ ਆ ਰਿਹਾ ਸਰ ਵੱਡੇ ਪਲੇਅਰ ਤਾਂ ਆ ਹੀ ਰਹੇ ਨੇ ਹੋਰ ਵੀ ਆ ਰਹੇ ਨੇ ਕੋਈ ਨਵਾਂ ਤਾਂ ਨਹੀਂ ਆ ਰਿਹਾ ਕੋਈ ਨਵਾਂ ਤਾਂ ਨਹੀਂ ਆ ਰਿਹਾ ਕੋਈ ਨਵੇਂ ਕਿਉਂ ਨਹੀਂ ਆ ਰਹੇ ਇਹ ਤਾਂ ਰੋਜ਼ ਨਿਤਨਵੇਂ ਐਜੂਕੇਸ਼ਨ ਇੱਕ ਤੇ ਇੱਕ ਹਾਊਸਿੰਗ ਇਹ ਤਾਂ ਦੋ ਇੰਡਸਟਰੀਆਂ ਇਹਦੀਆਂ ਨੇ ਵੀ ਥੋੜੇ ਜਿਹੇ ਪੈਸੇ ਲਾ ਕੇ ਫਿਰ ਨੋਟ ਹੀ ਨੋਟ ਨੇ ਮੈਂ ਆ ਰਿਹਾ ਪ੍ਰਸ਼ਨ ਮਨਜੀਤ ਵਾਪਸ ਆ ਰਿਹਾ ਇੱਕ ਛੋਟਾ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਊਂਗਾ ਨਵੀਂ ਸਿੱਖਿਆ ਨੀਤੀ ਨਾਲ ਨਵਾਂ ਕੀ ਹੋਵੇਗਾ ਅਸੀਂ ਇਹ ਸਵਾਲ ਵੀ ਕਰ ਰਹੇ ਹਾਂ ਇੱਕ RTE ਦੀ ਗੱਲ ਹੋਣੀ ਚਾਹੀਦੀ ਹੈ ਰਾਈਟ ਟੂ ਐਜੂਕੇਸ਼ਨ ਦੀ ਉਸ ਨੂੰ ਕਿੰਨੀ ਮਜ਼ਬੂਤੀ ਮਿਲ ਸਕਦੀ ਹੈ ਜਾਂ ਨਹੀਂ ਮਿਲ ਰਹੀ ਤੇ ਇੱਕ ਸਾਡੇ GDP ਦਾ ਕਿੰਨਾ ਫੀਸਦ ਆ ਜਿਹੜਾ ਅਸੀਂ ਉਹ ਐਜੂਕੇਸ਼ਨ ਲਈ ਰੱਖਦੇ ਹਾਂ ਉਹ ਪਹਿਲਾਂ ਵੀ ਪੁਆਇੰਟ ਆ ਚੁੱਕਿਆ ਪਰ ਇਹ ਪੁਆਇੰਟ ਵੀ ਆਉਣੇ ਜ਼ਰੂਰੀ ਹੈ ਸਿਸਟਮ ਦੇ ਵਿਚਾਲੇ ਇਹਨਾਂ ਦਾ ਬਹੁਤ ਵੱਡਾ ਰੋਲ ਆ RTE ਦਾ ਵੀ ਤੇ GDP ਦਾ ਕਿੰਨਾ ਫੀਸਦ ਅਸੀਂ ਐਜੂਕੇਸ਼ਨ ਲਈ ਵਰਤਦੇ ਹਾਂ ਜਦੋਂ ਸਿਹਤ ਸਮੱਸਿਆਵਾਂ ਸਾਡੇ ਅੱਗੇ ਖੜੀਆਂ ਕਰੋਨਾ ਨੇ ਸਾਡੇ ਅੱਗੇ ਇਹੋ ਜਿਹਾ ਸੰਕਟ ਖੜਾ ਕਰ ਦਿੱਤਾ ਉਦੋਂ ਹੈਲਥ ਤੇ ਐਜੂਕੇਸ਼ਨ ਦੋ ਟਾਰਗੇਟ ਸਾਡੇ ਹੋਣੇ ਚਾਹੀਦੇ ਆ ਐਜੂਕੇਸ਼ਨ ਦਾ ਮਾਡਲ ਸਾਡੇ ਸਾਹਮਣੇ ਆ ਚੁੱਕਿਆ ਅਸੀਂ ਦੱਸ ਦਿੱਤਾ ਕਿ ਕਿਹੜਾ ਮਾਡਲ ਸਾਡੇ ਸਾਹਮਣੇ ਖੜਾ ਹੈਲਥ ਦਾ ਮਾਡਲ ਅਸੀਂ ਦੇਖ ਚੁੱਕੇ ਹਾਂ ਇਹ ਕਰੋਨਾ ਨਾਲ ਸਾਡਾ ਹਾਲ ਕੀ ਕੀਤਾ ਬ੍ਰੇਕ ਤੋਂ ਵਾਪਸ ਆ ਰਹੇ 34 ਸਾਲ ਬਾਅਦ ਨਵੀਂ ਸਿੱਖਿਆ ਨੀਤੀ ਘੜਨ ਵਾਲਾ ਭਾਰਤ ਕਿਹੜਾ ਭਵਿੱਖ ਤਿਆਰ ਕਰੇਗਾ ਪ੍ਰਸਮਜੀਤ ਸਿੰਘ ਤੁਸੀਂ ਸਰ ਆਪਣੀ ਗੱਲ ਵੀ ਪੂਰੀ ਕਰ ਲਿਓ ਇੱਕ GDP ਦਾ 6% ਇਹ ਕਹਿ ਰਹੇ ਆ ਕਿ ਸਾਡਾ ਟਾਰਗੇਟ ਹੈ ਜਿਹੜਾ ਦੱਸਿਆ ਗਿਆ ਹੈ ਉਹਦੇ ਵਿੱਚ 4.43% ਕਹਿੰਦੇ ਅਸੀਂ ਕਰ ਰਹੇ ਹਾਂ ਹਾਲਾਂਕਿ ਕਈ ਸਟੇਟ ਹੈ ਜਿਹੜੇ ਉਹ ਆਪਦੇ ਪੱਧਰ 'ਤੇ ਜ਼ਿਆਦਾ ਕੰਮ ਵੀ ਕਰਦੇ ਪਏ ਆ ਸਾਡੇ ਪੰਜਾਬ ਦਾ ਹਾਲ ਵੀ ਤੁਹਾਨੂੰ ਪਤਾ GDP ਦਾ ਕਿੰਨਾ ਫੀਸਦ ਅਸੀਂ ਰੱਖਦੇ ਹਾਂ ਸਾਡਾ ਤਾਂ ਕਹਿੰਦੇ ਆਰਥਿਕ ਢਾਂਚਾ ਇੰਨਾ ਵਿਗੜ ਚੁੱਕਿਆ ਕਿ GDP ਦਾ ਕਿੰਨੇ ਫੀਸਦ ਹਿੱਸੇ ਵਾਲੀ ਗੱਲ ਤੁਸੀਂ ਨਾ ਕਰੋ ਜਦੋਂ ਇਹ ਸਵਾਲ ਮੈਂ ਖਜ਼ਾਨਾ ਮੰਤਰੀ ਅੱਗੇ ਰੱਖਦਾ ਤਾਂ ਮੈਨੂੰ ਕਹਿੰਦੇ ਤੁਸੀਂ ਮੇਰੀ ਕੁਰਸੀ 'ਤੇ ਆ ਕੇ ਬਹਿਜੋ ਤਾਂ ਫਿਰ ਦੱਸਿਓ ਕਿੰਨੇ ਫੀਸਦ ਤੁਸੀਂ ਰੱਖ ਸਕਦੇ ਹੋ ਪ੍ਰਸਮਜੀਤ ਸਿੰਘ ਬੋਲੋ ਨਹੀਂ ਨਹੀਂ ਇਹਨਾਂ ਦੀ ਪ੍ਰਾਇਓਰਿਟੀ ਨਹੀਂ ਹੈਗੀ ਇੱਕ ਗੱਲ ਸਮਝ ਲਓ ਸਾਡੀ ਹਾਲਤ ਦੇਸ਼ ਦੀ ਐਜੂਕੇਸ਼ਨ ਦੇ ਮਾਮਲੇ 'ਚ ਵੀਤਨਾਮ ਤੋਂ ਵੀ ਥੱਲੇ ਹੈਗੀ ਹੈ ਵੀਤਨਾਮ ਉਹ ਜਿਹੜਾ ਇੰਨੇ ਸਾਲ ਅਮਰੀਕਾ ਤੇ ਫਰਾਂਸ ਦੇ ਵਿਰੁੱਧ ਲੜ ਕੇ ਮਿਡਲ 70s ਦੇ ਵਿੱਚ ਅਜੇ ਆਜ਼ਾਦ ਹੋਇਆ 75 ਦੇ ਵਿੱਚ ਅਸੀਂ ਕਦੋਂ ਦੇ ਆਜ਼ਾਦ ਹੋਏ ਹਾਂ ਚੀਨ ਸਾਡੇ ਸਾਹਮਣੇ ਸਾਡੇ ਨਾਲੋਂ 2 ਸਾਲ ਬਾਅਦ ਆਜ਼ਾਦ ਹੋ ਕੇ ਅੱਜ ਸਾਡੇ ਨਾਲੋਂ ਸਾਡੇ ਦੀ ਬਰਾਬਰ ਦੀ ਪਾਪੂਲੇਸ਼ਨ ਹੈ 5 ਗੁਣਾ ਸਟਰੋਂਗ ਇਕਾਨਮੀ 5 ਗੁਣਾ ਮਿਲਟਰੀ ਦੇ ਤੌਰ ਦੇ ਉੱਤੇ ਸਾਨੂੰ ਰੋਜ਼ ਮਸਲ ਦਿਖਾਉਂਦਾ ਆ ਅਸੀਂ ਕਦੀ ਇੱਧਰ ਨੂੰ ਪਾਸਾ ਮਾਰਦੇ ਕਦੀ ਇੱਧਰ ਨੂੰ ਪਾਸਾ ਮਾਰਦੇ ਕਾਰਨ ਕੀ ਹੈਗਾ ਅਸੀਂ ਆ ਬੇਈਮਾਨ ਲੋਕ ਅਸੀਂ ਕੁਛ ਕਰਨਾ ਨਹੀਂ ਚਾਹੁੰਦੇ ਅਸੀਂ ਡੌਰੂ ਵਜਾਉਣਾ ਚਾਹੁੰਦੇ ਹਾਂ ਅਸੀਂ ਲੋਕਾਂ ਨੂੰ ਅਨਪੜ੍ਹ ਰੱਖਣਾ ਚਾਹੁੰਦੇ ਹਾਂ ਅਸੀਂ ਲੋਕਾਂ ਨੂੰ ਲਤਾੜਨਾ ਚਾਹੁੰਦੇ ਹਾਂ ਅਸੀਂ ਅਲੱਗ ਅਲੱਗ ਕਿਸਮ ਦੇ ਸੈਂਟਰ ਬਣਾਤੇ ਆ ਕੁਝ ਜੀ IIT ਹੋਊਗਾ ਕੁਝ ਜੀ ਸਾਇੰਸ ਦੀਆਂ ਵੱਡੀ ਵੱਡੀਆਂ ਅਕੈਡਮੀਆਂ ਹੋਣਗੀਆਂ ਉਹਦੇ 'ਚ ਅਲੀਟ ਲੋਕ ਪੜ੍ਹਨਗੇ ਆਮ ਬੰਦੇ ਬਾਹਰ ਹੋਣਗੇ ਕਿਉਂ ਬਈ ਆਮ ਕਿਉਂ ਨਹੀਂ ਬਣਨਗੇ 12ਵੀਂ ਤੱਕ ਘੱਟੋ ਘੱਟ ਇਹ ਹਰ ਕਿਸਮ ਦਾ ਜੀਵਨ ਦਾ ਅਧਿਕਾਰ ਹੋਣਾ ਚਾਹੀਦਾ ਕਿ ਉਸਨੂੰ ਫ੍ਰੀ ਕੁਆਲਿਟੀ ਐਜੂਕੇਸ਼ਨ ਮਿਲੇ ਘਰ ਦੇ ਨੇੜੇ ਮਿਲੇ ਬੱਚੀ ਨੂੰ ਵੀ ਮਿਲੇ ਬੱਚੇ ਨੂੰ ਵੀ ਮਿਲੇ ਔਰ ਕਿਉਂਕਿ ਅਸੀਂ ਗਰੀਬ ਦੇਸ਼ ਹਾਂ ਸਾਡੇ ਗਰੀਬ ਦੇਸ਼ ਦੇ ਵਿੱਚ ਉਹ ਬੱਚੇ ਜਿਹੜੇ ਆ ਜਦੋਂ 8ਵੀਂ ਕਰ ਜਾਂਦੇ ਗਰੀਬਾਂ ਦੇ ਬੱਚੇ ਉਹ ਥੋੜਾ ਜਿਹਾ ਕਮਾਉਣ ਜੋਗੇ ਹੋ ਜਾਂਦੇ ਉਹਨਾਂ ਨੂੰ ਹਟਾ ਲੈਂਦੇ ਆ ਸਰ ਪ੍ਰਸਮਜੀਤ ਸਿੰਘ ਸਰ ਇੱਕ ਸਰਕਾਰ ਹੁਣ ਕਹਿ ਰਹੀ ਹੈ ਇਕਨੋਮਿਕ ਵੀਕਰ ਸੈਕਸ਼ਨ ਆ ਜਿਹੜਾ ਉਹਨੂੰ ਅਸੀਂ ਪ੍ਰਾਇਓਰਟੀ ਦੇ ਰਹੇ ਹਾਂ ਸਾਡਾ ਟਾਰਗੇਟ ਹੈ ਉਹਨਾਂ ਨੂੰ ਘਰੋਂ ਕੱਢ ਕੇ ਲੈ ਕੇ ਆਉਣਾ ਉਹਨਾਂ ਨੂੰ ਇੱਥੇ ਪੜ੍ਹਾਉਣਾ ਐਡਮਿਸ਼ਨਸ ਦੇਣੀਆਂ ਜਿਹੜੇ ਪ੍ਰਾਈਵੇਟ ਪਲੇਅਰ ਵੀ ਹੈਗੇ ਆ ਉਹਨਾਂ ਦੇ ਵਿੱਚ ਵੀ ਅਸੀਂ ਕਹਿੰਦੇ ਕੋਸ਼ਿਸ਼ ਕਰਾਂਗੇ ਹਾਲਾਂਕਿ ਦਿੱਲੀ ਦੇ ਸਕੂਲਾਂ ਦਾ ਤੁਸੀਂ ਹਾਲ ਦੇਖਦੇ ਹੋ ਪ੍ਰਸਮਜੀਤ ਸਿੰਘ ਉੱਥੇ ਇਕੱਲੇ ਇਕੱਲੇ ਸਕੂਲ ਜਾ ਕੇ ਅਸੀਂ ਦੇਖ ਕੇ ਆਉਂਦੇ ਹਾਂ ਉੱਥੇ ਹਾਲ ਕੀ ਹੈ EWS ਦਾ ਮੈਂ ਤੇ ਕਹਿੰਦਾ ਅੱਜ ਪੰਜਾਬ ਦੇ ਤੁਹਾਡੇ ਕੋਲ ਨਾ ਨੈਟ ਦੇ ਉੱਤੇ ਸਾਰੇ ਸਕੂਲਾਂ ਦਾ ਪਿਆ ਮੈਂ ਹੁਣੇ ਇੱਕ ਸਰਵੇ ਵੀ ਕਰਵਾਇਆ ਅਜੇ ਵੀ ਇਹੋ ਜਿਹੇ ਪੰਜਾਬ ਦੇ ਅੰਦਰ ਕਿੰਨੇ ਸਕੂਲ ਐ ਅਸੀਂ ਸੈਂਪਲ ਸਰਵੇ ਕੀਤਾ ਆ ਕਿ ਜਿਨ੍ਹਾਂ ਦੀਆਂ ਬਾਉਂਡਰੀ ਵੀ ਹੈ ਨਹੀਂ ਸਕੂਲ ਦੀਆਂ ਤੁਸੀਂ ਬਾਕੀ ਦੀਆਂ ਗੱਲਾਂ ਛੱਡੋ ਵੱਡੀਆਂ ਵੱਡੀਆਂ ਗੱਲਾਂ ਛੱਡੋ ਤੁਸੀਂ
ਟਾਇਲਟ ਅਜੇ ਕਈਆਂ ਦੇ ਵਿੱਚ ਨਹੀਂ ਹੈਗੇ ਹੈਗੇ ਤੁਸੀਂ ਇਹ ਨਾ ਸਭ ਗਪਾਉ ਸਰ ਉਹ ਕੇਸ ਕੋਟਾਂ ਚੱਲੀ ਜਾਂਦੇ ਆ ਰਸਮਜੀਤ ਸਿੰਘ ਕੇਸ ਕੋਟਾਂ ਵਿੱਚ ਚੱਲਦੇ ਪਏ ਡਟ ਕਰਕਰ ਨੂੰ ਵੀ ਪਤਾ ਉਸ ਉਹਨਾਂ ਕੇਸਾਂ ਬਾਰੇ ਮੈਂ ਜਿਹੜੀ ਪਹਿਲਾ ਸਵਾਲ ਸੀ ਤੁਹਾਡਾ ਉਹਦੇ ਤੇ ਵੀ ਰਿਫਲੈਕਟ ਕਰਨਾ ਚਾਹੁੰਦਾ ਤੁਹਾਨੂੰ ਪਤਾ ਕਿ ਜਦੋਂ ਸਿੱਬਲ ਐਜੂਕੇਸ਼ਨ ਮਿਨਿਸਟਰ ਸੀਗਾ ਕਪਿਲ ਸਿੱਬਲ ਯੂਪੀਏ ਦੇ ਵੇਲੇ ਉਹਨਾਂ ਨੇ ਚਾਰ ਬਿੱਲ ਲੈ ਕੇ ਆਉਂਦੇ ਸੀਗੇ ਤਾਂ ਕਿ ਜਿਹੜਾ ਕਮਰਸ਼ੀਅਲ ਇੰਟਰਵੈਂਸ਼ਨ ਹੈ ਬਾਹਰੋਂ ਕਿਉਂਕਿ ਇੱਥੇ ਐਜੂਕੇਸ਼ਨ 'ਚ ਸਾਡੇ ਦੇਖੋ 1.5 ਲੱਖ ਬੱਚਾ ਸਾਡਾ ਬਾਹਰ ਭੇਜਤਾ ਉਹ ਬੰਦੇ ਕਹਿੰਦੇ ਆ ਕਿ ਤੁਸੀਂ ਇੱਥੇ ਬੈਠੇ ਰਹੋ ਇੱਥੇ ਭੱਜਣ ਦੀ ਲੋੜ ਨਹੀਂ ਹੈ ਅਸੀਂ ਉੱਥੇ ਬਹਿ ਕੇ ਪੈਸੇ ਕਮਾਈ ਜਾਵਾਂਗੇ ਡਿਗਰੀਆਂ ਵੀ ਤੁਹਾਨੂੰ ਦੇਈ ਜਾਂਦੇ ਆ ਇਸ ਪਾਸੇ ਨੂੰ ਸਮੂਦਨ ਕਰਨ ਲਈ ਇਹ ਨਵੀਂ ਇਕਨੋਮਿਕ ਪਾਲਿਸੀ ਸਮੈਸਟਰ ਸਿਸਟਮ ਲਾਗੂ ਕਰਾਂਗੇ ਕ੍ਰੈਡਿਟ ਸਿਸਟਮ ਲਾਗੂ ਕਰਾਂਗੇ ਅਸੀਂ ਫਿਰ ਫਲੈਕਸੀਬਿਲਟੀ ਹੋਊਗੀ ਇਹਦਾ ਮਤਲਬ ਕੀ ਹੈ ਜਿਹੜਾ ਵੀ ਜਿੰਨਾ ਨਿਚੋੜਿਆ ਜਾ ਸਕਦਾ ਉਹਨੂੰ ਨਿਚੋੜ ਲਓ ਔਰ ਜਿਹੜੀਆਂ ਬਾਹਰ ਵਾਲੀਆਂ ਕਾਰਪੋਰੇਸ਼ਨ ਆ ਕਾਰਪੋਰੇਟ ਟਾਈਪ ਐਜੂਕੇਸ਼ਨਲ ਇੰਸਟੀਚਿਊਸ਼ਨ ਆ ਉਹਨਾਂ ਲਈ ਗਰਾਊਂਡ ਤਿਆਰ ਕੀਤੀ ਜਾ ਰਹੀ ਆ ਕੱਖ ਨਹੀਂ ਹੈਗਾ ਠੀਕ ਠੀਕ ਹੈ ਸਰ ਹਾਂਜੀ ਬਰਾੜ ਸਾਹਿਬ ਕੀ ਕਹਿਣਾ ਚਾਹ ਰਹੇ ਹੋ ਮੈਂ ਇੱਕ ਗੱਲ ਤੇ ਕਹਿਣੀ ਜਾ ਰਿਹਾ ਸੀਗਾ ਕਿ ਜਿਹੜੇ ਦੋ ਤਰੀਕੇ ਦੇ ਵਿੱਚ ਸੁਝਾਏ ਗਏ ਨਾ ਵੀਕਰ ਸੈਕਸ਼ਨ ਲਈ ਉਹ ਪਹਿਲਾਂ ਹੀ ਫੇਲ ਹੋ ਚੁੱਕੇ ਆ ਇੱਕ ਵੀਕਰ ਸੈਕਸ਼ਨ ਲਈ ਇਹ ਸੁਝਾਇਆ ਗਿਆ ਹੈ ਕਿ ਜਿਹੜੀਆਂ ਪ੍ਰਾਈਵੇਟ ਪਲੇਅਰ ਹੋਣਗੇ ਉਹ ਹਰ ਹਾਲਤ ਵਿੱਚ 20% ਵਿਦਿਆਰਥੀਆਂ ਨੂੰ ਮੁਫਤ ਪੜ੍ਹਾਉਣਗੇ ਉਹ ਬਿਲਕੁਲ ਉਹ ਨਹੀਂ ਪੜ੍ਹਾਏ ਜਾ ਰਹੇ ਸਰ 20% ਹੈ ਜਾਂ 25% ਹੈ ਬ੍ਰਾਟ ਸਾਹਿਬ 25% ਉਹਦੇ ਵਿੱਚ ਖਾਨੇ ਚ ਕੌਣ ਪਾਏ ਜਾ ਰਹੇ ਆ ਇਸ ਵੇਲੇ ਖਾਨੇ ਦੇ ਵਿੱਚ ਕੌਣ ਪਾਏ ਜਾ ਰਹੇ ਆ ਕਿ ਜਿਹੜੇ ਵੱਡੇ ਬੰਦਿਆਂ ਦੇ ਚਾਕਰ ਹੁੰਦੇ ਆ ਉਹਨਾਂ ਬੰਦਿਆਂ ਦੇ ਬੱਚਿਆਂ ਦੇ ਨਾਂ ਉੱਥੇ ਦਾਖਲ ਕਰ ਲਏ ਜਾਂਦੇ ਆ ਉਹਨਾਂ ਨਾਲ ਦੋਮ ਦਰਜੇ ਦਾ ਵਿਵਹਾਰ ਕੀਤਾ ਜਾਂਦਾ ਉਹਨਾਂ ਬੱਚਿਆਂ ਦੇ ਪੇਪਰ ਜ਼ਰੂਰ ਉੱਥੇ ਦਵਾ ਦਿੱਤੇ ਜਾਂਦੇ ਆ ਕਲਾਸਾਂ ਤੱਕ ਨਹੀਂ ਬੈਠਣ ਦਿੱਤਾ ਜਾਂਦਾ ਇਹ ਇੱਕ ਪ੍ਰੈਕਟੀਕਲ ਗੱਲ ਆ ਮੈਂ ਸਹਿਮਤ ਹਾਂ ਸਰ ਤੁਹਾਡੇ ਨਾਲ ਮੈਂ ਸਹਿਮਤ ਹਾਂ ਮੈਂ ਨਿੱਕੀ ਜੀ ਇੰਟਰਵੈਂਸ਼ਨ ਕਰਦੇ ਆ ਇੱਥੇ ਆਰਟੀਈ ਬਾਰੇ ਮੋਹਾਲੀ ਦੇ ਵਿੱਚ ਅਸੀਂ 3 ਸਾਲ ਪਹਿਲਾਂ ਸਰਵੇ ਕੀਤਾ ਸੀ ਇੱਕ ਵੀ ਸਕੂਲ ਚ ਇੱਕ ਬੱਚਾ ਨਹੀਂ ਸੀਗਾ ਠੀਕ ਹੈ ਸਰ ਹਾਂਜੀ ਵਿਰਾਟ ਸਾਹਿਬ ਗੱਲ ਕੰਟੀਨਿਊ ਕਰੋ ਹਾਂ ਉਹਦੇ ਵਿੱਚ ਜਿਹੜੀ ਦੂਜੀ ਗੱਲ ਕਹੀ ਗਈ ਆ ਕਿ ਇੱਕ ਹੋਰ ਗੱਲੋਂ ਪੱਲਾ ਝਾੜਿਆ ਜਾ ਰਿਹਾ ਅੱਜ ਸੁਪਰੀਮ ਕੋਰਟ ਦੇ ਵਿੱਚ ਕੱਲ ਕਿਸੇ ਨੇ ਇੱਕ ਪਟੀਸ਼ਨ ਦਾਇਰ ਕੀਤੀ ਆ ਕਿ ਭਾਰਤ ਦੇ ਸੰਵਿਧਾਨ ਵਿੱਚੋਂ ਧਰਮ ਨਿਰਪੱਖਤਾ ਸ਼ਬਦ ਕੱਢਿਆ ਜਾਵੇ ਤੇ ਸਮਾਜਵਾਦੀ ਸ਼ਬਦ ਕੱਢਿਆ ਜਾਵੇ ਇਹ ਗੱਲ ਪਹਿਲਾਂ ਹੀ ਮੈਂ ਕਿ ਇਸ ਐਜੂਕੇਸ਼ਨ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਵੀ ਦਿਖਾਈ ਦੇ ਰਹੀ ਸੀਗੀ ਤਾਂ ਉਹਦਾ ਹੁਣ ਰੂਪ ਕੀ ਹੈਗਾ ਕਿ ਕਹਿੰਦੇ ਕਿ ਅਸੀਂ ਤਾਂ ਹੁਣ ਵੱਖ ਵੱਖ ਸਮੁਦਾਇ ਨੂੰ ਵੀ ਕਹਿ ਦੇਣਾ ਕਿ ਜੇ ਤੁਸੀਂ ਆਪ ਪੜ੍ਹਾ ਸਕਦੇ ਹੋ ਬੱਚੇ ਆਪ ਪੜ੍ਹਾ ਲਓ ਇਹਦਾ ਮਤਲਬ ਕੀ ਹੈਗਾ ਕਿ ਐਂ ਲੱਗਦਾ ਕਿ ਸ਼ਾਇਦ ਇਹਦੇ ਨਾਲ ਘੱਟ ਗਿਣਤੀਆਂ ਨੂੰ ਬਹੁਤ ਫਾਇਦਾ ਹੋਊਗਾ ਘੱਟ ਗਿਣਤੀਆਂ ਦੇ ਕੋਈ ਸਕੂਲ ਨਹੀਂ ਚੱਲਣੇ ਬਹੁ ਗਿਣਤੀ ਵਾਲਿਆਂ ਦੇ ਸਕੂਲ ਚੱਲਣੇ ਆ ਉਹਨਾਂ ਨੇ ਆਪਣੇ ਬੱਚਿਆਂ ਨੂੰ ਕੋਰੀ ਸਲੇਟ ਨੂੰ ਉਹਨਾਂ ਨੇ ਆਪਣੇ ਉੱਤੇ ਪੂਰਨੇ ਪਾ ਦੇਣੇ ਆ ਉਹਨਾਂ ਨੂੰ ਫਿਰਕੂ ਪੂਰਨੇ ਪੜ੍ਹਾ ਦੇਣੇ ਹੈਗੇ ਆ ਇਹ ਖਦਸ਼ੇ ਬਿਲਕੁਲ ਸਾਹਮਣੇ ਆ ਤੇ ਦੇਸ਼ ਵਿੱਚ ਜਿਸ ਪਾਸੇ ਵੱਲ ਸਿੱਤੀ ਜਾ ਰਹੀ ਆ ਕਿ ਸਾਡੇ ਕੋ ਪੈਨਲਿਸਟਾਂ ਨੂੰ 2 ਵਾਰੀ ਕਹਿਣਾ ਪਿਆ ਕਿ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ ਜਦੋਂ ਹੀ ਅਸੀਂ ਕਿਸੇ ਦਾ ਨਾਂ ਲੈਂਦੇ ਆ ਉਹਦੀ ਡੈਫਰਮੇਸ਼ਨ ਦਾ ਕੇਸ ਹੋ ਜਾਂਦਾ ਤੇ ਬੰਦੇ ਭੁਗਤਦੇ ਫਿਰਦੇ ਆ ਪ੍ਰੋਫੈਸਰ ਆ ਜਿਹੜੇ ਜਿਨ੍ਹਾਂ ਨੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਉਣਾ ਸੀ ਉਹਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚੋਂ ਚੱਕਿਆ ਜਾ ਰਿਹਾ ਹੈਗਾ ਪਹਿਲਾਂ ਮਾ ਕੇ ਸਾਈਂ ਬਾਬਾ ਅੰਦਰ ਕੀਤਾ ਸੀ ਹੁਣ ਕੱਲ ਮਾ ਕੇ ਬੀਮਾ ਕੋਰੇਗਾਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ ਹਾਂਜੀ ਇਹ ਮਾ ਕੇ ਸਾਫ਼ ਤੌਰ ਤੇ ਇਹ ਨਿਊ ਐਜੂਕੇਸ਼ਨ ਪਾਲਿਸੀ ਹੋਈ ਨਹੀਂ ਟੋਟਲ ਜਿਹੜਾ ਸਿਸਟਮ ਆ ਉਹ ਹਾਇਰ ਐਜੂਕੇਸ਼ਨ ਦਾ ਜਿਹੜਾ ਲਿਬਰਲ ਮਾਡਲ ਸੀ ਜਿਹੜਾ ਡੈਮੋਕ੍ਰੈਟਿਕ ਮਾਡਲ ਸੀਗਾ ਜਿਹੜਾ ਉਸ ਨੂੰ ਤਹਿਸ਼ ਨਹਿਸ਼ ਕਰਨ ਤੇ ਤੁਲੀ ਹੋਈ ਹੈ ਠੀਕ ਹੈ ਡਾਕਟਰ ਗਰਗ ਸਰ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਘੱਟ ਗਿਣਤੀਆਂ ਵਾਲੀ ਮੇਰਾ ਸਵਾਲ ਇਹ ਹੈ ਜਿਹੜਾ ਤੁਸੀਂ ਵਿਗਿਆਨ ਤੇ ਸੰਵਿਧਾਨ ਦਾ ਜ਼ਿਕਰ ਕਰਦੇ ਹੋ ਸਾਡੇ ਨਿਸ਼ੰਕ ਸਾਹਿਬ ਨੇ ਇੱਕ ਵਾਰੀ ਬਿਆਨ ਦਿੱਤਾ ਸੀ ਕਹਿੰਦੇ ਵਿਗਿਆਨ ਤੋਂ ਵੱਡਾ ਜੋਤਿਸ਼ ਤੁਹਾਡਾ ਸਰ ਸ਼ੱਕ ਉਧਰ ਜਾ ਰਿਹਾ ਹੈ ਡਾਕਟਰ ਗਰਗ ਇਸ ਕਰਕੇ ਤੁਸੀਂ ਇਹ ਸ਼ੱਕ ਪ੍ਰਗਟਾ ਰਹੇ ਹੋ ਬਿਲਕੁਲ ਤੁਸੀਂ ਸਾਰੀ ਐਜੂਕੇਸ਼ਨ ਪਾਲਿਸੀ ਨੂੰ ਪੜ੍ਹੋ ਐਜੂਕੇਸ਼ਨ ਪਾਲਿਸੀ 'ਚ ਕਿਹਾ ਕੀ ਗਿਆ ਜੋ ਕੁਛ ਉਹ ਕਿਹਾ ਗਿਆ ਕਹਿੰਦੇ ਵੀ ਧੀਏ ਨਹੀਂ ਤੂੰ ਗੱਲ ਕਰ ਤੇ ਨੂੰਹੇ ਨਹੀਂ ਤੂੰ ਕੰਨ ਕਰ ਉਹਦੇ ਵਿੱਚ ਬਿਲਕੁਲ ਸੰਦੇਸ਼ ਹੈ ਸਪਸ਼ਟ ਕਿ ਅਸੀਂ ਜਿਹੜੀ ਮਾਡਰਨ ਵਿਗਿਆਨ ਹੈ ਉਸ ਨੂੰ ਵਿਗਿਆਨ ਨਹੀਂ ਰਹਿਣ ਦੇਣਾ ਅਸੀਂ ਸਿਰਫ ਸਾਨੂੰ ਟੈਕਨੋਲੋਜੀ ਚਾਹੀਦੀ ਹੈ ਯਾਨੀ ਕਿ ਕੋਈ ਬੰਦਾ ਕਹੇ ਵੀ ਤੂੰ ਲੈਣਾ ਕੀ ਹੈ ਯਾਰ ਤੈਨੂੰ ਆਹ ਮਸ਼ੀਨ ਫੜਾਤੀ ਵਿਗਿਆਨਕ ਸੋਚ ਹੁਣ ਵੀ ਤਾਂ ਮਸ਼ੀਨਾਂ ਤਾਂ ਲੋਕ ਅਨਪੜ੍ਹ ਵੀ ਵਰਤੀ ਜਾਂਦੇ ਵਿਗਿਆਨਕ ਸੋਚ ਡਿਵੈਲਪ ਕਰਨਾ ਹੋਰ ਚੀਜ਼ ਹੈ ਵਿਗਿਆਨ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਨਹੀਂ ਉਹ ਸਰ ਡਾਟਾ ਕਰ ਥੋੜਾ ਇੰਟਰਵਿਊ ਕਰ ਲੈਂਦਾ ਉਹ ਕਹਿੰਦੇ ਸਕਿਲਡ ਬਣਾਉਣਾ ਸੀ ਤੁਹਾਨੂੰ ਕੋਈ ਬੇਕਰੀ ਸਿੱਖ ਲੂਗਾ ਕੋਈ ਕੁਝ ਸਿੱਖ ਲੂਗਾ ਕੋ ਕਰਿਕੂਲਰ ਐਕਟੀਵਿਟੀ ਆ ਉਹਦਾ ਮਾਡਲ ਕਹਿੰਦੇ ਬਦਲਣਾ ਸੀ ਬਿਲਕੁਲ ਠੀਕ ਹੈ ਮੈਂ ਉਹੀ ਕਹਿਣਾ ਵੀ ਤੁਸੀਂ ਸਾਰਾ ਕੁਝ ਬੇਸਿਕ ਕੋਕਰਿਕੂਲਰ ਦੀ ਬਜਾਏ ਕਹਾਂਗੇ ਕਰਿਕੂਲਮ ਦਾ ਪਾਰਟ ਹੈ ਅਸੀਂ ਐਡੀਸ਼ਨਲ ਜਿਹੜੀਆਂ ਰੀਕ੍ਰੀਏਸ਼ਨਲ ਐਕਟੀਵਿਟੀ ਨੂੰ ਅਸੀਂ ਕਹਾਂਗੇ ਕਰਿਕੂਲਮ ਦਾ ਪਾਰਟ ਹੈ ਇਹ ਸਾਰਾ ਕੁਝ ਨਾ ਇਹ ਡੈਮਾਗੋਗੀ ਹੈ ਹੁਣ ਜਿਹੜੀ ਵੱਡੀ ਗੱਲ ਹੈ ਜਿਹੜੀ ਗੱਲ ਬਹੁਤ ਤਰੀਕੇ ਨਾਲ ਦੇਖਣ ਦੀ ਲੋੜ ਹੈ ਇਹ ਜੀ ਇੱਕ ਗੱਲ ਪਾਈ ਹੋਈ ਹੈ ਕਿ ਅਸੀਂ ਨਰਸਰੀ ਤੋਂ ਲੈ ਕੇ 18 ਸਾਲ ਦੀ ਉਮਰ ਤੱਕ ਆਰਟੀਈ ਲਾਗੂ ਕਰਾਂਗੇ ਇਹ ਬਹੁਤ ਪੋਜ਼ਿਟਿਵ ਗੱਲ ਲੱਗਦੀ ਹੈ ਕਿਉਂਕਿ ਜਿਨ੍ਹਾਂ ਨੇ 1 ਤੋਂ 8 ਤੱਕ ਦਾ 6 ਤੋਂ 14 ਦਾ ਕਰਿਆ ਸੀ ਉਹਨਾਂ ਨੇ ਬੜਾ ਗਿੱਧਾ ਪਾਇਆ ਸੀ
ਵੀ ਅਸੀਂ ਐਂ ਕਰਾਂਗੇ ਔਰ ਮੈਂ ਵੀ ਉਸ ਦੇ ਵਿੱਚ ਆਈ ਟੀ ਐਕਟ ਬਣਾਉਣ ਦੇ ਵਿੱਚ ਉਦੋਂ ਅੱਗੇ ਉਹਦੇ ਉਰੇ ਪ੍ਰਚਾਰ ਕਰਨ 'ਚ ਉਹਦੇ ਰੂਲ ਬਣਾਉਣ 'ਚ ਕਾਫੀ ਇਨਵੋਲਵ ਰਿਹਾ ਅਸੀਂ ਉਦੋਂ ਵੀ ਕਹਿੰਦੇ ਸੀ ਇਹਦੇ 'ਚ ਹੁਣ ਕੀ ਹੈ ਅਸੀਂ ਇੱਕ ਤਾਂ ਉਸ ਦੀ ਜਿਹੜੀ ਅਸਲੀ ਇੰਟਰਪ੍ਰੀਟੇਸ਼ਨ ਹੈ ਉਹ ਲੈਣ ਦੀ ਤਿਆਰ ਨਹੀਂ ਆਹ ਹੁਣੀ ਗੱਲ ਹੋ ਰਹੀ ਸੀ ਕਿ ਜੀ ਉਹ ਦਾਖਲਾ ਨਹੀਂ ਦਿੰਦੇ ਆਈ ਟੀ ਐਕਟ 'ਚ ਦੋ ਪ੍ਰੋਵੀਜ਼ਨਸ ਨੇ ਇੱਕ ਪ੍ਰੋਵੀਜ਼ਨ ਇਹ ਹੈ ਕਿ ਜੇ ਸਰਕਾਰ ਸਕੂਲ ਪ੍ਰੋਵਾਈਡ ਨਾ ਕਰ ਸਕੇ 1 ਕਿਲੋਮੀਟਰ 'ਚ ਪ੍ਰਾਇਮਰੀ 3 ਕਿਲੋਮੀਟਰ 'ਚ ਮਿਡਲ ਤਾਂ ਉਸ ਨੂੰ ਪ੍ਰਾਈਵੇਟ ਸਕੂਲ 'ਚ ਦਾਖਲ ਕਰਾਇਆ ਜਾਏਗਾ ਸਰਕਾਰ ਜਿੰਨੇ ਸਰਕਾਰੀ ਸਕੂਲ 'ਚ ਪੈਸੇ ਖਰਚ ਕਰਦੀ ਹੈ ਜਾਂ ਉਹਨੇ ਜਾਂ ਜਿੰਨੇ ਉਸਦੇ ਦੂਜਾ ਇਹ ਹੈ ਪਰ ਜੇ ਕੋਈ ਮਾਪਾ ਆਪਣੀ ਮਰਜ਼ੀ ਨਾਲ ਪ੍ਰਾਈਵੇਟ 'ਚ ਕਰਾਇਆ ਜਾਏ ਤਾਂ ਬਲਕਿ ਪ੍ਰਾਈਵੇਟਾਈਜ਼ ਨੂੰ ਸਾਡੇ ਵੀ ਕਈ ਬੰਦੇ ਕਿਉਂਕਿ ਉਹ ਐਂ ਹੋ ਜਾਂਦਾ ਪ੍ਰਾਈਵੇਟਾਈਜ਼ ਵਧੀਆ ਕਿਉਂਕਿ ਸਾਰੇ ਬੰਦੇ ਹੀ ਪ੍ਰਾਈਵੇਟ 'ਚ ਜਾਣ ਨੂੰ ਤਿਆਰ ਨੇ ਉਹ ਕਹਿੰਦੇ ਅਸੀਂ ਤਾਂ ਪੜ੍ਹਾਈ ਸਰਕਾਰੀ ਤਾਂ ਪੜ੍ਹਾਈ ਹੁੰਦੀ ਨਹੀਂ ਉਹ ਕਹਿੰਦਾ ਮੇਰਾ ਤਾਂ ਜੀਵਨ ਖਰਾਬ ਹੋ ਰਿਹਾ ਸੋ ਇਸ ਕਰਕੇ ਸਾਨੂੰ ਰਿਐਲਿਟੀ ਨੂੰ ਸਮਝਣਾ ਪਏਗਾ ਕਿ ਜਿਹੜਾ ਆਪਣੀ ਮਰਜ਼ੀ ਨਾਲ ਪ੍ਰਾਈਵੇਟ 'ਚ ਜਾ ਰਿਹਾ ਉਹਦੇ ਪੈਸੇ ਜਿਹੜਾ ਬਾਕੀ ਵਰਗਾਂ ਨੂੰ ਇੰਨਾ ਸੀ ਪੈਸਾ ਫਿਰ ਪੈਸਾ ਉਹ ਅਮੀਰ ਆਦਮੀ ਨੂੰ ਦੇ ਦਿਓ ਤੁਸੀਂ ਕਿਉਂਕਿ ਉਹਦੇ 'ਚੋਂ ਜਾ ਰਿਹਾ ਸੋ ਸਵਾਲ ਇਹ ਸਰਕਾਰ ਦੇ ਸਕੂਲਾਂ ਨੂੰ ਤਕੜੇ ਕਰਨਾ ਇੱਕ ਯੂਨੀਫਾਰਮ ਪਾਲਿਸੀ ਬਣਾਉਣਾ ਉਹਦੇ 'ਚ ਇਸ ਤੋਂ ਬਲਕਿ ਇਸ ਤੋਂ ਦੂਜੇ ਪਾਸੇ ਕਿਨਾਰਾ ਇਲਾਹਾਬਾਦ ਹਾਈ ਕੋਰਟ ਦੀ ਹਾਲਾਂਕਿ ਜੱਜਮੈਂਟ ਸੀ ਇੱਕ ਤਾਂ ਇਹ ਇਹਦੇ 'ਚ ਵੱਡੀ ਗੱਲ ਹੈ ਦੂਜੀ ਵੱਡੀ ਗੱਲ ਹੈ ਲੈਂਗੁਏਜ ਦੀ ਤੁਸੀਂ ਇਹਦੇ 'ਚ ਧਿਆਨ ਨਾਲ ਪੜ੍ਹੋ ਲਿਖਿਆ ਪੰਜਵੀਂ ਤੱਕ ਮਾਤ ਭਾਸ਼ਾ ਦੇ ਵਿੱਚ ਜਾਂ ਰੀਜਨਲ ਲੈਂਗੁਏਜ 'ਚ ਪੜ੍ਹਾਈ ਕਰਾਈ ਜਾਏਗੀ ਇਹਦਾ ਮਤਲਬ ਪੰਜਵੀਂ ਤੋਂ ਵੱਧ ਕਰਾਉਣੀ ਹੈ ਨਹੀਂ ਇੱਥੇ ਤੱਕ ਸਿਰਫ ਪੰਜਵੀਂ ਤੱਕ ਜਿਹੜੀ ਮਾਤ ਭਾਸ਼ਾ ਅਸੀਂ 10ਵੀਂ ਤੱਕ ਪੜ੍ਹਦੇ ਆਏ ਹਾਂ ਪੰਜਾਬੀ 'ਚ ਈ ਪ੍ਰੋਗਰਾਮ ਵਿੱਚ 8 ਭਾਸ਼ਾਵਾਂ ਦਾ ਜ਼ਿਕਰ ਕੀਤਾ ਗਿਆ ਸਰ 8 ਰੀਜਨਲ ਲੈਂਗੁਏਜ ਦਾ ਉਹ ਮੈਂ ਆ ਰਿਹਾ ਉਹਦੇ 'ਤੇ ਆ ਜਾਂਦਾ ਦੱਸ ਦਿੰਦਾ ਉਹ ਵੱਖਰੀ ਗੱਲ ਹੈ ਉਹ 'ਤੇ ਵੀ ਆਉਣਾ 2 ਮਿੰਟਾਂ 'ਚ ਹੀ ਇਹ ਤਾਂ ਹੋ ਗਿਆ ਮਦਰ ਟੰਗ ਦਾ ਹੁਣ ਕਹਿਤਾ ਜੀ ਅਸੀਂ 8 ਰੀਜਨਲ ਲੈਂਗੁਏਜ ਦੇ ਵਿੱਚ ਜਿਹੜੀਆਂ ਉਹ ਰੀਜਨਲ ਲੈਂਗੁਏਜ ਨੇ 6 ਉਹਨਾਂ 'ਚੋਂ ਕਲਾਸੀਕਲ ਲੈਂਗੁਏਜ ਨੇ ਜਿਹਨਾਂ 'ਤੇ ਜ਼ੋਰ ਲਾ ਰਹੇ ਨੇ ਉਹਨਾਂ 'ਚ ਇੱਕ ਸਾਡੇ ਨੌਰਥ ਵਾਸਤੇ ਇਕੱਲੀ ਸੰਸਕ੍ਰਿਤ ਹੈ ਨਾ ਤੇਲਗੂ ਹੈ ਨਾ ਤਾਮਿਲ ਹੈ ਨਾ ਮਲਿਆਲਮ ਹੈ ਨਾ ਕੰਨੜ ਹੈ ਅਤੇ ਨਾ ਉੜੀਆ ਸਾਡੇ ਵਾਸਤੇ ਸੋ ਇਹ ਪੰਜਾਬੀ ਹੈਗੀ ਹੈ ਹਾਂਜੀ ਨਾ ਬਿਲਕੁਲ ਨਹੀਂ ਇਹੀ ਤਾਂ ਝਗੜਾ ਹੈ ਹਿੰਦੀ ਵੀ ਜਿਹੜਾ ਕਹਿੰਦੇ ਨਾ 8 ਲੈਂਗੁਏਜ ਹੀ ਫਿਰ ਗਾਹਾਂ ਕਿਹਾ ਵੀ ਅਸੀਂ ਕਲਾਸੀਕਲ ਲੈਂਗੁਏਜ ਜ਼ਰੂਰ ਪੜ੍ਹਾਵਾਂਗੇ 3 ਭਾਸ਼ੀ ਫਾਰਮੂਲਾ ਜਿਹਦੇ ਉੱਤੇ ਪਤਾ ਨਹੀਂ ਕਿੰਨੀ ਦੇਰ ਪੰਜਾਬ 'ਚ ਸਟਰਗਲ ਹੁੰਦਾ ਰਿਹਾ 3 ਭਾਸ਼ੀ ਫਾਰਮੂਲਾ ਠੋਕ ਕੇ ਕਿਹਾ ਦੁਬਾਰਾ ਚਲੋ ਡਟ ਕਰ ਮੈਂ ਆ ਰਿਹਾ ਸਰ ਡਟ ਕਰਕੇ ਇਸ ਸਵਾਲ 'ਤੇ ਵਾਪਸ ਆਊਂਗਾ ਸਰ ਇੱਕ ਛੋਟਾ ਬ੍ਰੇਕ ਲੈ ਲੈਣ ਦਿਓ ਹੁਣ ਭਾਸ਼ਾ ਦਾ ਸਵਾਲ ਆ ਗਿਆ ਜਦੋਂ ਭਾਸ਼ਾ ਤੁਹਾਨੂੰ ਸਿਖਾਈ ਜਾਊ ਕਿ ਉਸ ਭਾਸ਼ਾ ਦੇ ਜ਼ਰੀਏ ਤੁਸੀਂ ਕਿਹੜੇ ਸਿਸਟਮ ਵਿੱਚ ਜਾ ਰਹੇ ਹੋ ਅਤੇ ਭਵਿੱਖ ਕੀ ਤਿਆਰ ਹੋਵੇਗਾ ਸਵਾਲ ਇਹ ਹੈ ਇਸ ਸੈਗਮੈਂਟ ਤੋਂ ਬਾਅਦ ਜਿਹੜਾ ਆਖਰੀ ਸੈਗਮੈਂਟ ਹੋਊਗਾ ਜਿਹਦੇ ਵਿੱਚ ਅਸੀਂ ਆਖਰੀ ਪੁਆਇੰਟਸ ਲੈਣੇ ਆ ਇਸ ਤੋਂ ਬਾਅਦ ਪੋਲੀਟੀਕਲ ਡਿਬੇਟ ਵੀ ਹੋਣੀ ਚਾਹੀਦੀ ਹੈ ਪੋਲੀਟੀਕਲ ਡਿਬੇਟ ਵੀ ਇੰਤੀ ਹੋਵੇਗੀ ਹਜੇ ਤੱਕ ਪੋਲੀਟੀਕਲ ਰਿਐਕਸ਼ਨ ਸਾਡੇ ਕੋਲ ਕੋਈ ਨਹੀਂ ਪਹੁੰਚੇਗੇ ਇਸ ਡਿਬੇਟ ਤੋਂ ਬਾਅਦ ਅਸੀਂ ਇਹਦੇ ਪੋਲੀਟੀਕਲ ਡਿਬੇਟ ਵੀ ਛੇੜਾਂਗੇ ਫਿਰ ਤੋਂ ਵਾਪਸ ਆ ਰਹੇ 34 ਸਾਲ ਬਾਅਦ ਨਵੀਂ ਸਿੱਖਿਆ ਨੀਤੀ ਘੜਨ ਵਾਲਾ ਭਾਰਤ ਕਿਹੜਾ ਭਵਿੱਖ ਤਿਆਰ ਕਰੇਗਾ ਪ੍ਰਸਮਜੀਤ ਫਟਾਫਟ ਮੈਨੂੰ ਸਰ ਇਹਦਾ ਰਿਐਕਸ਼ਨ ਦੇ ਦਿਓ ਤੁਸੀਂ ਜਿਹੜਾ ਭਾਸ਼ਾ ਵਾਲਾ ਸਵਾਲ ਡਾਕਟਰ ਗਰਗ ਨੇ ਖੜਾ ਕੀਤਾ ਅਤੇ ਇੱਕ ਫਿਰਕੂਵਾਦ ਵਾਲਾ ਸਵਾਲ ਡਾਕਟਰ ਬਰਾੜ ਨੇ ਖੜਾ ਕੀਤਾ ਇਹ ਸਰ ਤੁਹਾਡੇ ਤਿੰਨਾਂ ਦੀ ਇੱਕੋ ਸੋਚ ਹੈ ਜਾਂ ਕੁਝ ਵੱਖਰਾ ਤੁਹਾਡੇ ਕੋਲੇ ਪ੍ਰਸਮਜੀਤ ਨਹੀਂ ਇਸ ਤਰ੍ਹਾਂ ਨਹੀਂ ਹੈ ਗੱਲ ਦੇਖੋ 12ਵੀਂ ਤੱਕ ਮੈਂ ਭਾਸ਼ਾ ਦਾ ਗੱਲ ਬਾਅਦ 'ਚ ਕਰਦਾ ਪਹਿਲੀ ਤਾਂ ਇਹ ਗੱਲ ਹੈ ਕਿ ਜਿਹੜਾ ਪ੍ਰਾਈਵੇਟ ਆ ਨਾ ਸਕੂਲਾਂ ਦੇ ਵਿੱਚ ਪ੍ਰਾਈਵੇਟ ਹੋਣਾ ਇਹ ਕਿਸੇ ਵੀ ਦੇਸ਼ ਵੱਡੇ ਦੇਸ਼ ਦੇ ਵਿੱਚ ਹੈ ਹੀ ਨਹੀਂ ਪਹਿਲੀ ਗੱਲ ਤੁਸੀਂ ਫਿਨਲੈਂਡ ਲੈ ਲਓ ਜਿਹੜਾ ਅੱਜ ਕੱਲ੍ਹ ਰੋਲ ਮਾਡਲ ਜਿਹਨੂੰ ਮੰਨਦੇ ਭਾਵੇਂ ਉਹਨਾਂ ਦੀ ਪਾਪੂਲੇਸ਼ਨ ਤਾਂ 50 ਲੱਖ ਆ ਪਰ ਉਹ ਇੱਕ ਦੁਨੀਆ ਦੇ ਵਿੱਚ ਮੰਨਿਆ ਹੋਇਆ ਮਾਡਲ ਹੈਗਾ ਬਾਕੀ ਤੁਸੀਂ ਵੱਡੇ ਕੰਟਰੀ ਦਾ ਲੈ ਲਓ ਯੂਰਪੀਅਨ ਕੰਟਰੀ ਦਾ ਫਰਾਂਸ ਦਾ ਜਰਮਨੀ ਦਾ ਇੰਗਲੈਂਡ ਦਾ ਅਮੈਰੀਕਾ ਦਾ ਕਿਸੇ ਵੀ ਐਜੂਕੇਸ਼ਨ ਜਿਹੜੀ ਸਕੂਲਾਂ ਤੱਕ ਦੀ 12ਵੀਂ ਤੱਕ ਆ ਉਹ ਲਾਰਜਲੀ 90% ਤੋਂ ਉੱਪਰ ਤੱਕ ਜਾਂ ਤਾਂ ਉਹ ਫੰਡਡ ਹੈਗੀ ਹੈ ਸਟੇਟ ਦੀ ਜਾਂ ਉਹ ਸਟੇਟ ਵੱਲੋਂ ਡਾਇਰੈਕਟਲੀ ਕਰਵਾਈ ਜਾਂਦੀ ਉਹ ਉਹਨਾਂ ਦੀ ਜ਼ਿੰਮੇਵਾਰੀ ਆ ਪਹਿਲਾਂ ਤਾਂ ਸਾਨੂੰ ਇਹੋ ਹੀ ਸਾਡੇ ਪੰਜਾਬ ਦੇ ਵਿੱਚ ਅੱਧੇ ਬੱਚੇ ਦੇ ਪ੍ਰਾਈਵੇਟਾਂ ਚਲੇ ਗਿਆ ਹੋਣਾ ਕੀ ਹੈ ਇੱਥੇ ਅਸੀਂ ਜਦ ਤੱਕ ਇਹਨਾਂ ਗੱਲਾਂ ਨੂੰ ਐਡਰੈਸ ਨਹੀਂ ਕਰਦੇ ਅਸੀਂ ਨਹੀਂ ਕਰ ਸਕਦੇ ਰਹੀ ਗੱਲ ਲੈਂਗੁਏਜ ਦੀ ਮੈਂ ਇੱਕੋ ਇੱਕ ਐਗਜ਼ਾਮਪਲ ਦੇ ਦੇਣਾ ਬਹੁਤਾ ਤੁਹਾਡੇ ਕੋਲ ਟਾਈਮ ਘੱਟ ਹੋਣਾ ਕੇਰਲਾ ਵਾਲਿਆਂ ਨੇ ਅਰੇਬਿਕ ਲੈਂਗੁਏਜ ਇੰਟਰੋਡਿਊਸ ਕੀਤੀ ਹੈ ਉੱਥੇ ਉੱਥੇ ਡਿਮਾਂਡ ਹੋਊਗੀ ਉੱਥੇ ਉਰਦੂ ਪੜ੍ਹਨ ਵਾਲੇ ਆ ਹੋਰ ਵੀ ਹੈਗੇ ਆ ਜਾਂ ਅਰੇਬਿਕ ਲੈਂਗੁਏਜ ਦੀ ਕੋਈ ਲੋੜ ਹੋਊਗੀ ਇਹਦੇ ਤੇ ਬਿਲਕੁਲ ਜਿਹੜੀਆਂ ਰਾਈਟਿਸਟ ਜਿਹੜੀਆਂ ਹਿੰਦੂ ਰਾਸ਼ਟਰ ਰਾਈਟਿਸਟ ਪਾਰਟੀਆਂ ਆ ਜਾਂ ਜਿਹੜੇ ਗਰੁੱਪ ਹੈਗੇ ਆ ਰੌਲਾ ਪਾ ਕੇ ਬਹਿ ਗਏ ਕਹਿੰਦੇ ਜੀ ਸੰਸਕ੍ਰਿਤ ਕਰੋ ਇਹਨੂੰ ਅਰੇਬਿਕ ਕਿਉਂ ਕਰਦੇ ਆ ਤੁਸੀਂ ਇਹਨਾਂ ਦਾ ਕਿੱਧਰ ਨੂੰ ਮੂਡ ਜਾਂਦਾ ਹੁਣ ਇਹ ਜਿਹੜੀ ਗੱਲ ਗਰਗ ਸਾਹਿਬ ਪਿਆਰੇਲਾਲ ਜੀ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਦੇਸ਼ ਦੇ ਵਿੱਚ ਗੱਲ ਪਾਲਿਸੀ ਤੇ ਨਿਊ ਇਕਨੋਮਿਕ ਪਾਲਿਸੀ ਤੇ ਓਲਡ ਪਾਲਿਸੀ ਦਾ ਨਹੀਂ ਹੈ ਸਵਾਲ ਦੇਸ਼ ਨੂੰ ਚੁੱਕ ਕੇ ਕਿੱਧਰ ਨੂੰ ਇਹ ਲਿਜਾਣਾ ਚਾਹੁੰਦੇ ਉਹਦੇ ਪਿੱਛੇ ਨੀਤੀ ਕੀ ਹੈ ਉਹ ਸਭ ਤੋਂ ਇੰਪੋਰਟੈਂਟ ਹੈ ਜਿਹੜੀ ਭਾਵੇਂ ਤੁਹਾਨੂੰ ਦਿਖਦੀ ਹੈ ਲਿਖਤੀ ਦੇ ਵਿੱਚ ਭਾਵੇਂ ਨਹੀਂ ਦਿਖਦੀ ਉਹ ਸਭ ਤੋਂ ਅਹਿਮ ਗੱਲ ਹੈ ਤੁਸੀਂ ਸਪਸ਼ਟ ਜਵਾਬ ਹਜੇ ਤੱਕ ਕਿਸੇ ਨੇ ਨਹੀਂ ਦਿੱਤਾਗਾ ਡਾਟਾ ਬਰਾਟ ਸਰ ਜਿਹੜਾ ਸਵਾਲ ਤੁਸੀਂ ਵੀ ਖੜਾ ਕੀਤਾ ਟਾਰਗੇਟ ਤੋਂ ਪਾਸੇ ਲਿਜਾਇਆ ਜਾ ਰਿਹਾ ਇੱਕ ਫਿਰਕੂਵਾਦ ਵਾਲਾ ਤੋਂ ਸਵਾਲ ਤੁਸੀਂ ਖੜਾ ਕੀਤਾ ਡਾਟਾ ਗਰਗ ਨੇ ਭਾਸ਼ਾ ਵਾਲਾ ਸਵਾਲ ਖੜਾ ਕਰਤਾ ਪ੍ਰਸਮਜੀਤ ਸਿੰਘ ਕਹਿ ਰਿਹਾ ਦੇਸ਼ ਨੂੰ ਲਿਜਾਇਆ ਕਿੱਧਰ ਜਾ ਰਿਹਾ ਸਰ ਸਿੱਧਾ ਕਿਉਂ ਨਹੀਂ ਦੱਸਦੇ ਪਏ ਤੁਸੀਂ
कि किधर ले जाया जा रहा संस्कृति की तुम गल कर रहे हो संस्कृत की गल कर रहे हो असी हुण वेद पढ़ांगे सर वेद पढ़ के उस तो बाद असी किधर जावांगे कुछ इहो जी थ्योरी साढ़े सामने आ रही है जां को करिकुलर एक्टिविटी के नाम से साढ़े तो कुछ होर करवाया जाऊगा ब्राड़ साहब जी सीधा जवाब दे सकते हो दे दो कृपा करके आरएसएस दा सियासी विंग भारतीय जनता पार्टी देश विच बहुमत रखती आ बहुते राज्यां विच उहदी सरकार आ उह अपने मन मर्जी दे एजेंडे नूं पूरी ताकत नाल लागू कर रही आ जिहदे विच प्राइवेटाइजेशन पहली गल हैगी आ देश दे धर्म निरपक्ष ढांचे नूं भन्न के इस नूं इक विशेष धर्म दे हित विच बनाउणा दूजी गल आ चौथी गल जिहड़ी गरीब बंदा आम बंदा उहनूं हाशिए ते धक्क के सिर्फ मजदूर मजदूर तो भी अगे कि उहनूं इररेलेवेंट कर देण वालियां पॉलिसी चल रहियां उहदा ही एक हिस्सा है इह जिहड़ी नवीं ਸਿੱਖਿਆ ਨੀਤੀ ਕਹਿ ਲਓ ਜਿਹਨੂੰ ਨੈਸ਼ਨਲ ਸਿੱਖਿਆ ਨੀਤੀ ਕਹਿੰਦੇ ਉਹਦਾ ਹੀ ਹਿੱਸਾ ਹੈਗੀ ਆ ਚਲੋ ਤੁਸੀਂ ਡਾਟਾ ਬਰਾਡ ਹੁਣ ਆਪਣਾ ਸਟੈਂਡ ਸਪਸ਼ਟ ਕੀਤਾ ਮੇਰੇ ਕੋਲੇ ਮੇਰਾ ਸਵਾਲ ਇਹ ਹੈ ਤੁਸੀਂ ਇੱਕ ਨਹਿਰੂ ਮਾਡਲ ਦਾ ਜ਼ਿਕਰ ਕੀਤਾ ਸੀਗਾ ਨਹਿਰੂ ਮਾਡਲ ਵੀ ਸਾਰਾ ਕੁਝ ਇਹੀ ਕਹਿੰਦਾ ਨਹੀਂ ਨਹਿਰੂ ਮਾਡਲ ਇਹ ਕੁਝ ਨਹੀਂ ਕਹਿੰਦਾ ਸੀਗਾ ਕਾਂਗਰਸ ਖੁਦ ਹੀ ਨਹਿਰੂ ਮਾਡਲ ਤੋਂ ਡਿਵੀਏਟ ਕਰ ਗਈ ਸੀ ਇਹ ਨਹੀਂ ਸੀ ਕਿ ਉਹ ਨਹਿਰੂ ਮਾਡਲ ਪਰਫੈਕਟ ਮਾਡਲ ਸੀ ਪਰ ਹੁਣ ਦੇ ਮੁਕਾਬਲੇ ਤੇ ਕਾਂਗਰਸ ਦੇ ਵੀ ਪਹਿਲੇ ਮਾਡਲ ਦੇ ਮੁਕਾਬਲੇ ਉਹਨੇ ਵਧੇਰੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਵਧੇਰੇ ਵਿਗਿਆਨੀ ਪੈਦਾ ਕੀਤੇ ਵਧੇਰੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਸੀ ਜਿਹੜੇ ਅੱਜ ਤੁਹਾਡੇ ਨਾਲ ਪੈਨਲਿਸਟ ਬੈਠੇ ਆ ਉਹ ਬਹੁਤੇ ਜਿਹੜੇ ਹੈਗੇ ਆ ਨਹਿਰੂ ਮਾਡਲ ਦੀ ਪੈਦਾਵਾਰ ਨੇ ਠੀਕ ਡਾਟਾ ਗਰਗ ਸਰ ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ ਇਹ ਵੀ ਕਹਿ ਰਿਹਾ ਵਿਗਿਆਨ ਤੋਂ ਪਾਸੇ ਕੀਤਾ ਜਾ ਰਿਹਾ ਕਿ ਨਹਿਰੂ ਮਾਡਲ ਨੇ ਵਿਗਿਆਨੀ ਤਿਆਰ ਕੀਤੇ ਸੀ ਸਰ ਹੁਣ ਅਸੀਂ ਤਿਆਰ ਕੀ ਕਰਨ ਜਾ ਰਹੇ ਹਾਂ ਕਿਹੜਾ ਭਵਿੱਖ ਤਿਆਰ ਕਰਨ ਜਾ ਰਹੇ ਹਾਂ ਅਸੀਂ ਮੈਂ ਪਹਿਲਾਂ ਵੀ ਇਹ ਕਿਹਾ ਸੀਗਾ ਸਪਸ਼ਟ ਸਟੈਂਡ ਤੁਸੀਂ ਦੇ ਦਿਓਗੇ ਤਾਂ ਮੈਨੂੰ ਸਮਝ ਆ ਜੂਗੀ ਤੁਸੀਂ ਕੀ ਸੋਚਦੇ ਪਏ ਹੋ ਡਾਟਾ ਬਰਾਡ ਨੇ ਸਟੈਂਡ ਸਪਸ਼ਟ ਕਰਤਾ ਮੈਨੂੰ ਕੋਈ ਝਿਜਕ ਨਹੀਂ ਹੈ ਕਹਿਣ 'ਚ ਜਿਹੜੇ ਮੈਂ ਪਹਿਲਾਂ ਜਾਣ ਕੇ ਨਾਮ ਨਹੀਂ ਲਿਆ ਸੀ ਉਹ ਨਾਮ ਕੋਈ ਡਰ 'ਚੋਂ ਨਹੀਂ ਸੀਗਾ ਉਹ ਕਿਸੇ ਹੋਰ ਕਾਰਨ ਕਰਕੇ ਨਹੀਂ ਲਿਆ ਸੀ ਵੀ ਕਈ ਵਾਰ ਬੰਦਿਆਂ ਨੂੰ ਇਹ ਇਤਰਾਜ਼ ਹੁੰਦਾ ਵੀ ਸਾਡਾ ਇਕੱਲਿਆਂ ਦਾ ਨਾਮ ਲੈਤਾ ਸਵਾਲ ਇਹ ਹੈ ਕਿ ਜਦ ਤੁਸੀਂ ਇਹ ਕਹਿੰਦੇ ਹੋ ਕਿ ਬੰਦੇ ਨੂੰ ਵਿਵੇਕ ਨਾਲ ਆ ਸਾਰੇ ਪੰਜਾਬ 'ਚ ਚੱਲ ਰਹੇ ਨੇ ਇਹਨਾਂ ਦੇ ਸਕੂਲ ਸਰਸਵਤੀ ਵਿਦਿਆ ਮੰਦਰ ਵਿਵੇਕ ਨਾਲ ਫੈਸਲੇ ਕਰਨੇ ਚਾਹੀਦੇ ਨੇ ਵਿਵੇਕ ਦੀ ਕੀ ਡੈਫੀਨੇਸ਼ਨ ਹੈ ਬਈ ਜੇ ਵਿਗਿਆਨ ਤੋਂ ਬਗੈਰ ਵਿਵੇਕ ਵਰਤੋਗੇ ਫਿਰ ਤਾਂ ਜਿਹੜਾ ਮਰਜ਼ੀ ਵਿਵੇਕ ਵਰਤ ਲਓ ਇਹ ਤਾਂ ਸਾਡੀਆਂ ਅਦਾਲਤਾਂ 'ਚ ਅੱਜ ਵਰਤਿਆ ਜਾ ਰਿਹਾ ਉਹੀ ਵਿਵੇਕ ਵੀ ਕਾਨੂੰਨ ਨਹੀਂ ਦੇਖਣਾ ਵਿਵੇਕ ਵਰਤੋ ਸੋ ਤੁਹਾਨੂੰ ਕੋਈ ਨਿਯਮਾਂ ਦੇ ਆਧਾਰ ਦੇ ਉੱਤੇ ਵਿਵੇਕ ਵਰਤਣਾ ਹੁੰਦਾ ਵਿਵੇਕ ਹਵਾ 'ਚੋਂ ਨਹੀਂ ਆਉਂਦਾ ਇਹ ਨਿਯਮ ਕਹਿੰਦੇ ਤੋੜ ਖਤਮ ਕਰ ਦਿਓ ਵਿਵੇਕ ਵਰਤੋ ਆਪਣਾ ਆਪਣਾ ਤਾਂ ਕਿ ਆਪਾਂ ਧਾਪੀ ਪੈ ਜੇ ਨੰਬਰ 1 ਨੰਬਰ 2 ਇਹਨਾਂ ਦਾ ਰਾਜ ਕਰਨ ਦਾ ਜਿਹੜਾ ਤਰੀਕਾ ਹੈ ਉਹ ਇਹ ਹੈ ਵੀ ਲੋਕਾਂ ਨੂੰ ਦਬਾ ਕੇ ਰੱਖੋ ਲੋਕਾਂ ਨੂੰ ਭੁੱਖੇ ਮਾਰ ਕੇ ਰੱਖੋ ਤਾਂ ਕਿ ਉਹ ਤੁਹਾਡੇ ਥੱਲੇ ਲੱਗੇ ਰਹਿਣ ਉਹਦੇ ਵਿੱਚ ਆ ਕੋਵਿਡ ਦੇ ਨਾਲ ਹੋਰ ਸਾਰੇ ਪਾਸੇ ਔਰ ਸਿੱਖਿਆ ਦੇ ਰਾਹੀਂ ਬੰਦੇ ਦਾ ਦਿਮਾਗ ਐਸਾ ਬਦਲ ਦਿਓ ਕਿ ਸਾਡਾ ਤਾਂ ਪੁਰਾਣਾ ਜ਼ਮਾਨਾ ਬਹੁਤ ਸੁਨਹਿਰੀ ਯੁੱਗ ਸੀ ਅਤੇ ਅਸੀਂ ਤਾਂ ਸਾਰੀ ਵਿਗਿਆਨ ਜਾਣਦੇ ਸੀ ਸਾਡੀ ਵਿਗਿਆਨ ਚੋਰੀ ਕਰਕੇ ਬਾਹਰਲਿਆਂ ਨੇ ਬਣਾ ਲਈ ਅਸੀਂ ਮੁੜ ਕੇ ਉੱਥੇ ਲੈ ਜਾਈਏ ਮੁੜ ਕੇ ਸੰਸਕ੍ਰਿਤ 'ਚ ਲੈ ਜਾਈਏ ਮੁੜ ਕੇ ਹਿੰਦੂਆਂ ਨੂੰ ਕਿ ਹਿੰਦੂ ਰਾਸ਼ਟਰ ਹੈ ਹਿੰਦੂ ਉੱਪਰ ਨੇ ਇੱਥੇ ਬਾਕੀ ਨੂੰ ਰਹਿਣ ਦਾ ਇੱਥੇ ਕੋਈ ਅਧਿਕਾਰ ਨਹੀਂ ਹੈ ਇਸ ਪਾਸੇ ਲਿਜਾਣ ਦੀ ਇਹ ਸੋਚ ਪੈਦਾ ਕਰਨ ਦੀ ਗੱਲ ਹੈ ਤੁਹਾਨੂੰ ਇਹ ਹਿੰਦੂ ਰਾਸ਼ਟਰ ਵਾਲਾ ਰਾਹ ਲੱਗਦਾ ਪਿਆ ਇਹ ਬਿਲਕੁਲ ਬਿਲਕੁਲ ਇਹ ਜੇ ਪਾਲਸੀ ਨੂੰ ਪੜ੍ਹ ਲਓ ਤੁਸੀਂ ਪਾਲਸੀ ਕਹਿੰਦੀ ਹੈ ਵੀ ਇੱਧਰ ਨੂੰ ਜਾਊਗੀ ਕਹਿੰਦੇ ਸੰਸਕ੍ਰਿਤ ਜ਼ਰੂਰ ਪੜ੍ਹਾਉਣੀ ਹੈ ਡਾਟਾ ਗਰਗ ਮੇਰੇ ਕੋਲ ਡਾਟਾ ਪਿਆ ਸਰ 2.5 ਲੱਖ ਗ੍ਰਾਮ ਪੰਚਾਇਤਾਂ 6600 ਬਲਾਕ 6000 ਯੂਐਲਬੀ 676 ਜ਼ਿਲ੍ਹੇ ਇਹਨਾਂ ਤੋਂ ਸਾਰਿਆਂ ਨਾਲ ਸੁਝਾਅ ਲਿੱਤੇ ਆ ਇਹ ਸਾਰੇ ਹਿੰਦੂ ਰਾਸ਼ਟਰ ਵੱਲ ਜਾਣਾ ਚਾਹੁੰਦੇ ਆ ਤੁਸੀਂ ਸਾਰਿਆਂ ਨੂੰ ਕਟਾਰੇ ਖੜਾ ਕਰ ਰਹੇ ਹੋ ਮੇਰੀ ਬੇਨਤੀ ਸੁਣੋ ਪਹਿਲੀ ਗੱਲ ਇਹ ਹੈ ਤੁਸੀਂ ਰੋਜ਼ ਵਟਸਐਪ ਯੂਨੀਵਰਸਿਟੀ ਜਿਹੜੀ ਇਹਨਾਂ ਦੀ ਚੱਲਦੀ ਆ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿੱਦਾਂ ਦੇ ਸੁਝਾਅ ਆਉਂਦੇ ਨੇ ਇਹ ਕੁਐਸਚਨ ਇਹ ਨਹੀਂ ਹੈ ਕੁਐਸਚਨ ਇਹ ਹੈ ਵੀ ਕਿਸੇ ਨੇ ਕੁਛ ਕਹਿਤਾ ਕਿਸੇ ਨੇ ਕੁਛ ਕਹਿਤਾ ਟੋਟਲ ਪਾਲਸੀ ਕੀ ਕਹਿੰਦੀ ਹੈ ਸੁਝਾਅ ਕੋਈ ਮਾੜੀ ਗੱਲ ਨਹੀਂ ਹੁੰਦੀ ਸੁਝਾਅ ਕੋਈ ਚੰਗਾ ਹੋਵੇ ਮਾੜਾ ਹੋਵੇ ਸੁਝਾਅ ਵਾਲਾ ਮੈਂ ਕਹਿੰਦਾ ਕਹਿ ਸਕਦਾ ਵੀ ਹਿੰਦੂ ਰਾਸ਼ਟਰ ਹੋਵੇ ਉਹ 'ਚ ਮੈਨੂੰ ਕੋਈ ਇਤਰਾਜ਼ ਨਹੀਂ ਹੈ ਪਰ ਸਵਾਲ ਇਹ ਹੈ ਵੀ ਜਦ ਟੋਟਲ ਸੁਝਾਵਾਂ ਨੂੰ ਦੇਖ ਕੇ ਦੇਸ਼ ਨੂੰ ਲਿਜਾਣਾ ਕਿੱਧਰ ਹੈ ਇਹ ਹਰ ਰੋਜ਼ ਕਹਿੰਦੇ ਅਸੀਂ 2 ਲੱਖ ਬੰਦਿਆਂ ਨੂੰ ਪੁੱਛਿਆ 2 ਲੱਖ ਰਿਐਕਸ਼ਨ ਆਏ ਨੇ ਤੇ ਪਰ ਜਿਹੜਾ ਰਿਐਕਸ਼ਨ ਇਹ ਸੀ ਕਿ 3 ਪਾਸੀ ਫਾਰਮੂਲਾ ਨਹੀਂ ਹੋਣਾ ਚਾਹੀਦਾ ਉਹ ਕਹਿੰਦੇ ਨਹੀਂ ਇਹ ਤਾਂ ਅਸੀਂ ਲਾਗੂ ਕਰਾਂਗੇ ਜਿਹੜਾ ਇਹ ਰਿਐਕਸ਼ਨ 'ਚ ਵੀ ਸੰਸਕ੍ਰਿਤ ਇੰਨੀ ਨਹੀਂ ਇਹ ਤਾਂ ਲਾਗੂ ਕਰਾਂਗੇ ਜਿਹੜੀ ਡਿਗਰੀ ਆਪੇ ਇਹ ਤਾਂ ਲਾਗੂ ਸੋ ਜਿਹੜੇ ਅਸਲੀ ਮੁੱਦੇ ਪਹਿਲਾਂ ਹੀ ਰੇਜ਼ ਹੋਏ ਹੋਏ ਸੀ ਇੰਨੀ ਚਰਚਾ ਹੋਈ ਸੀ ਉਹ ਇਹ ਤਾਂ ਬਲਕਿ ਮੈਂ ਕਹਾਂਗਾ ਬਹੁਤ ਸਾਰੀਆਂ ਗੱਲਾਂ ਸਟੇਜ ਮੈਨੇਜ ਵੀ ਹੁੰਦੀਆਂ ਨੇ ਅੱਜ ਕੱਲ੍ਹ ਬਹੁਤ ਕੁਛ ਸਟੇਜ ਮੈਨੇਜ ਕਰ ਰਹੇ ਨੇ ਮੇਰੇ ਕੋਲ ਵਕਤ ਘੱਟ ਆ ਨਹੀਂ ਤਾਂ ਮੈਂ ਡਾਟਾ ਬਰਾੜ ਤੇ ਪ੍ਰਸਮਜੀਤ ਸਿੰਘ ਤੁਹਾਡੀ ਵੀ ਟਿੱਪਣੀ ਇੱਕ ਹੋਰ ਲੈਂਦਾ ਪਰ ਵਕਤ ਇੰਨਾ ਹੀ ਆ ਸਰ ਬਹੁਤ ਧੰਨਵਾਦ ਤੁਹਾਡਾ ਪ੍ਰਸਮਜੀਤ ਸਿੰਘ ਪ੍ਰੋਫੈਸਰ ਬਰਾੜ ਤੁਹਾਡਾ ਵੀ ਬਹੁਤ ਧੰਨਵਾਦ ਡਾਟਾ ਗਰਗ ਸਰ ਤੁਹਾਡਾ ਵੀ ਬਹੁਤ ਧੰਨਵਾਦ GDP ਦਾ ਕਿੰਨਾ ਫੀਸਦ ਹਿੱਸਾ ਰੱਖਿਆ ਜਾਵੇਗਾ RTE ਨੂੰ ਕਿਵੇਂ ਮਜ਼ਬੂਤੀ ਦਿੱਤੀ ਜਾਊਗੀ ਬੱਚਿਆਂ ਦੀ ਪੜ੍ਹਾਈ ਦਾ ਕੀ ਹੋਵੇਗਾ ਭਵਿੱਖ ਕਿੱਧਰ ਨੂੰ ਜਾਵੇਗਾ ਅਧਿਆਪਕਾਂ ਲਈ ਕੀ ਹੈਗਾ ਸਿੱਖਿਆ ਨੀਤੀ ਵਿੱਚ ਨਵਾਂ ਕੀ ਹੈਗਾ ਇਹ ਸਾਰੇ ਸਵਾਲ ਕੀਤੇ ਆ ਪਰ ਇਹ ਸਵਾਲ ਦੇ ਨਿਚੋੜ ਦੇ ਵਿੱਚ ਅਖੀਰ 'ਤੇ ਜਾ ਕੇ ਆਇਆ ਕਿ ਵਿਗਿਆਨਕ ਸੋਚ ਤੋਂ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ
खास पक्ष की सोच है संघ की सोच है जी वो लागू करने की कोशिश की जा रही है तीन भाषाई फार्मूला जोड़ा उस लागू करने की कोशिश की जा रही है रीजनल लैंगुएज में आपके तरीके प्रभाषित करने की कोशिश की जा रही है पिछे ले जाने की कोशिश की जा रही है ये सारे पैनलिस्ट गल कह रहे हैं ये सब के विचाले जेडे ये विद्या के माहर लोग ये गल कह रहे हैं उस से सियासत हुण की कहेगी असी उसका इंतजार भी करना उन्होंने भी सुनना पवेगा सियासत की कहती है केड़ा मॉडल जो देश के लिए फिट हैगा नवी सिक्ख्या नीति नाल नवा किया अगली डिबेट पोलिटिकल लोगों के नाल होगी उन्होंने समझा के असल में वो की चाहती है कि राष्ट्र है जिहड़ा जिंदे निर्माण विचों लगी है किहड़ा भविख है जिहड़ा वो दुनिया के विचों लैके जाना चाहते हैं असी अगे जा रहे हैं कि पिछे जा रहे हैं यह सवाल इस डिबेट के विच तुहाडे लई पिया इस डिबेट नूं एक बार नहीं दो बार नहीं वार बार सुनियो जे ना समझ आए तो मैनू भी सीधे सवाल कर लियो मैं तुहाडे हर सवाल का जवाब देने बैठा तो पोलीटल डिबेट इस मुद्दे तो होगी उदो समझ आएगी असल में नीति है कि बहुत धन्यवाद।